من سيندلي بعلي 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 الهي مجلس عزا قبول فرما خداوندہ بانیاں نے مجلس دے رزق حلال توفیقات خیر اچ اضافہ فرما قرب جوار توں جتنے عزادار مقانی سامعین دستے دعا بلند کر رہے ہیں بارگاہ شبیر چوں مادر شبیر دا صدقہ کسے نو خالی نہ لوٹا میرا مالک جتنا ثواب جلیلۃ القدر بارگاہ چ ملے بانیاں دے مرحومین تک پہنچا ذکر دا صدقہ کوئی مریض بیٹھے تو اس نو شفا عطا فرما میری جولی بے اولاد خدایا آباد فرما ہن مجلسن دے اصلی وارث وارث خون حسین کائنات دے واحد وارث بقیت اللہ ولی الامر حجت دوران امام زمن دا جلدی ظہور فرما قبولیت واسطے ایک صلوات مل کے پڑھ دو اللہم اعوذ باللہ من الشیطان الرجیم بسم اللہ وما اتاکم الرسول فخذوه وما نهاکم عنه فانتهوا صلوات حاضرین مجلس شرفاء علاقہ میرے بزرگان قابل احترام سادات عزام میرے سنی شیعہ صاحبان مسلمانوں ہے جس دی دوستی اور دشمنی دا مرکز ذات مصطفیٰ ہو کسی نو اچھا سمجھے تو نبی پاک دی وجہ تو کسی نال نفرت کرے نبی پاک دی مسلمان دیاں تعلقات دا محور اور مرکز ہے ذات مصطفیٰ اپنی اس دی کوئی پسند نہ ہوئے مسلمان اس نو آکھیا گیا اپنا اس دا کوئی تعلق اور دشمنی نہ ہوئے کسے نال ویر کرے تو آمنہ دلال دی وجہ توں کسے نال پیار کرے تو پاک رسول دی وجہ توں اے ہے مسلمان دی تعریف میرے امام فرمیندے نے تیرے باپ دا قاتل اے ساڈا محب اے اس نو دوست رکھے یعنی یہ امام دا فرمان ہے میرے معصوم فرمیندے نے ساڈا محب اے قاتل تیرے پیو دا اس نال تعلق رکھ لیں قتل دی وجہ تو نہیں ساڈی ولایت دی وجہ اپنی دشمنی قربان کریں ساڈی محبت تے اگلا جملہ جڑے کوئی برداشت کرو رسول دا پتر فرما رہے تے ساڈا دشمن تیرا باپ ہے چھڈ دئیں ساڈی ولایت دی وجہ میں صدقے بھائی میں صدقے بھائی اے ہے میرے مصطفیٰ دا سبق تیری پسند ناپسند تیری دوستی اور دشمنی دے محور دا نام ہوئے مصطفیٰ ما اتاکم الرسول فخذوه وما نهاکم عنه فانتهوا جو میرا نبی دیوے چپ کر کے لے لیں جس تو روکے بنا سوچے رک جائے اور رہی وجہ ساڈے شیعہ دا قصور یہ کہ اسی رشتہ داری نہیں ویکھی نبی نال وفاداری ویکھی بندے بازی دفعہ ساڈے نال نفرت کردے نے بدتی نے کافر نے فلاں نوں نہیں مندے جی فلاں نوں جس نوں منوانا چاہنا ہے اُدھی سید نبی نال ٹھیک ہو میں صدقے ہوں بلال حبشی ساڈا کوئی رشتہ دار نہیں رنگ دا کالا ہے حبشی ہے نبی نال اندروں ٹھیک ہے اسی سید ہو کے سلام کریں ایدہ مطلب ہے ساڈیاں دوستیاں اور دشمنیاں دے مرکز دا نام مصطفیٰ ہے
ਅਗੋ ਫਿਰ ਸਾਡੇ ਮੁਆਸ਼ਰੇ ਪ੍ਰੋਬਲਮ ਹੈ, ਇਲਮ ਦਾ ਫੁਕਦਾਨ ਹੈ, ਜਹਾਲਤ ਜ਼ਿਆਦਾ ਹੈ, ਮੌਲੀ ਫਿਰ ਆਪਣੀ ਮਨਮਾਨੀ ਕਰਦਾ ਹੈ। ਸਾਹਬਾ ਕਿਰਾਮ ਦਾ ਨਾਂ ਲੈ ਕੇ ਤਰੇ ਚਾਰ ਬੰਦੇ ਵਿਖਾਉਂਦਾ ਹੈ ਮੁਸਲਮਾਨਾਂ ਨੂੰ, ਸਹਾਬਾ ਤੋਂ ਮੁਰਾਦ ਤਰੇ ਜਾਂ ਚਾਰ ਬੰਦੇ, ਹਾਲਾਂਕਿ ਮੇਰੇ ਪੈਗੰਬਰ ਦੇ ਸਹਾਬ ਸਵਾ ਲੱਖ, ਲੇਕਿਨ ਸਾਡੇ ਮੁਆਸ਼ਰੇ 'ਚ ਪ੍ਰੋਬਲਮ ਹੈ ਕਿ ਸਹਾਬਾ ਦਾ ਨਾਂ ਲੈਂਦੇ ਜੋ ਤਰੇ ਚਾਰ ਹਸਤੀਆਂ ਜ਼ਿਹਨ 'ਚ ਆਉਣ। ਅਸੀਂ ਰਿਸ਼ਤੇਦਾਰੀ ਨਹੀਂ ਵੇਖੀ, ਵਫਾਦਾਰੀ ਵੇਖੀ। ਕਿਉਂਕਿ ਸੁਨੀ ਸ਼ੀਆ ਦਾ ਮਜਮੇ, ਮੈਂ ਸਹਾਬਾ ਦਾ ਜ਼ਿਕਰ ਕਰਨਾ ਚਾਹੁੰਦਾ। ਬੰਦੇ ਸਮਝਦੇ ਨਹੀਂ ਸ਼ੀਆ ਆਪਣੀਆਂ ਮਜਲਸਾਂ ਸਹਾਬਾ ਕਰਾਮ ਦਾ ਜ਼ਿਕਰ ਹੀ ਨਹੀਂ ਕਰਦਾ। ਆਓ ਮੈਂ ਇੱਕ ਨਬੀ ਦੇ ਸਹਾਬੀ ਦਾ ਜ਼ਿਕਰ ਕਰਨਾ ਚਾਹੁੰਦਾ। ਸ਼ਿਰਾਜ਼ ਔਰ ਇਸਫਹਾਨ ਦੀ ਦਰਮਿਆਨੀ ਰਿਆਸਤ ਦਾ ਇੱਕ ਲੋਤਾ ਵਾਰਸ, ਜ਼ਾਹਿਰਨ ਖਾਨਦਾਨੇ ਆਤਿਸ਼ ਪ੍ਰਸਤ ਨਾਲ ਤਲਕ, ਈਰਾਨ ਜੰਮੇ ਅਤੇ ਮਾਂ ਪਿਓ ਇਸਦਾ ਨਾਂ ਰੂਜ਼ਬਾਰ ਰੱਖਿਆ। ਸੈਯਦਾ ਦੇ ਬੂਹੇ 'ਤੇ ਦਾੜੀ ਨਾਲ ਬੁਹਾਰੀ ਪਿਆ ਦਿੰਦਾ ਹੀ ਅਤੇ ਆਮਿਨਾ ਦੇ ਲਾਲ ਆਖਿਆ ਰੂਜ਼ਬਾ ਨਹੀਂ ਅੰਤ ਸਲਮਾਨ ਮਿੰਨਾ ਅਹਲ ਅਲ ਬੈਤ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਅੱਲਾਹ ਤੁਹਾਡੀਆਂ ਜ਼ਿੰਦਗੀਆਂ ਦਰਾਜ਼ ਹੈ, ਅੱਲਾਹ ਤੁਹਾਡੀਆਂ ਜ਼ਿੰਦਗੀਆਂ ਦਰਾਜ਼ ਹੈ। ਬਲਕਿ ਮੈਂ ਇੰਝ ਆਖਾਂ ਤੋਂ ਜੁਮਲਾ ਸੋਹਣਾ ਬਣਦਾ ਹੈ, ਸਵਾ ਲੱਖ ਸਹਾਬਾ ਚੋਂ ਬਾਕੀ ਰਜ਼ੀ ਅੱਲਾ ਤੱਕ ਪਹੁੰਚੇ ਨੇ, ਇਹ ਵਾਹਿਦ ਏ ਜਿਹੜਾ ਮਿੰਨਾ ਅਹਲਲ ਬੈਤ ਤੱਕ ਪਹੁੰਚੇ। ਰਜ਼ੀ ਅੱਲਾ ਦੇ ਮੰਜ਼ਲ ਨੂੰ ਕਰਾਸ ਕਰਕੇ ਮਿੰਨੀਅਤ ਦੀ ਮੰਜ਼ਲ 'ਤੇ ਜਾਣ ਵਾਲਾ ਸਵਾ ਲੱਖ 'ਚੋਂ ਇੱਕੋ ਹੀ, ਇਹ ਵੀ ਤਾਂ ਸਹਾਬੀ ਹੈ। ਇਹਦੇ ਵੱਲ ਕਿਸੇ ਦਾ ਧਿਆਨ ਹੀ ਕੋਈ ਨਹੀਂ। ਇਸਦਾ ਬਾਪ ਜਿਹੜਾ ਵੱਡਾ ਅਮੀਰ ਏ, ਓਡਾ ਵੱਡਾ ਆਪਣੇ ਦੀਨ ਏ, ਈਸਾਈਅਤ ਦਾ ਪੈਰੋਕਾਰ ਵੀ। ਮਹੱਲੇ ਦੇ ਬੱਚਿਆਂ ਨੂੰ ਖੇਡਦਾ ਵੇਖ ਕੇ ਤਾਂ ਦੇ ਆਓ ਆਤਿਸ਼ ਕਦੇ ਇਬਾਦਤ ਕਰੋ। ਪਿੰਡ ਦੇ ਬੰਦਿਆਂ ਆਖਿਆ ਸਾਡੇ ਬੱਚਿਆਂ ਨੂੰ ਖੇਡਣ ਨਹੀਂ ਦਿੰਦਾ, ਤੇਰਾ ਉਹ ਪਿਆ ਖੇਡਦਾ, ਉਹਨੂੰ ਵੀ ਲੈ ਜਾ ਇਬਾਦਤ ਕਰ, ਉਹ ਸਕੇ ਕੱਲ੍ਹ ਜਾਏਗਾ। ਰੋਜ਼ਬਾ ਜੀ ਬਾਬਾ ਬੇਟਾ ਹੁਣ ਤੇਰੇ ਖੇਡਣ ਦੀ ਰੁੱਤ ਖਤਮ ਹੋ ਗਈ ਹੈ, ਵੱਡਾ ਹੋ ਗਿਆ ਇਬਾਦਤ ਖਾਨੇ ਜਾਏਗਾ। ਉਹ ਸਕੇ ਬਾਬਾ ਲੈ ਚਲੋ। ਦੂਸਰੇ ਦਿਨ ਇਬਾਦਤ ਕਦੇ ਆਇਆ, ਆਤਿਸ਼ ਕਦੇ, ਜਿਸ ਕਦੀ ਬਤੂਲ ਦੇ ਬੂਹੇ 'ਤੇ ਆਵਣ ਆਈ ਉਹਦਾ ਮਿਜ਼ਾਜ ਵੇਖੀ, ਆ ਕੇ ਅੱਗ ਦੇ ਕਰੀਬ ਗਏ ਤੇ ਉਹਦੇ ਬਾਬਾ ਮੈਂ ਤੇ ਇਹਦੀ ਇਬਾਦਤ ਨਹੀਂ ਕਰਨੀ। ਕਿਉਂ? ਉਸ ਕਿ ਬਾਬਾ ਜਿਹਦਾ ਕੁਰਬ ਨੁਕਸਾਨ ਦੇਵੇ ਉਹ ਖੁਦਾ ਨਹੀਂ ਆਉਂਦਾ। ਅੱਲਾ ਤੇਰੇ ਹੱਥ ਸਲਾਮਤ ਰੱਖੇ, ਅੱਲਾ ਤੇਰੇ ਹੱਥ ਸਲਾਮਤ। ਬਹੁਤ ਮਿਹਰਬਾਨੀ ਬਾਈ, ਜਿਹਦਾ ਕੁਰਬ ਨੁਕਸਾਨ ਦੇਵੇ ਉਹ ਖੁਦਾ ਨਹੀਂ ਆਉਂਦਾ, ਖੁਦਾ ਤੇ ਉਹ ਜਿਹਦਾ ਕੁਰਬ ਤਸਕੀਨ ਦੇਵੇ। ਇਹਦੇ ਜਲੰਦ ਹੈ, ਉਸ ਕੀ ਗੱਲ ਮੱਠੀ ਕਰ, ਉਸ ਕੇ ਬਾਬਾ ਹੱਕ ਦੀ ਗੱਲ ਉੱਚੀ ਕਰਨੀ ਚਾਹੀਦੀ। ਉਸ ਕੇ ਤੂੰ ਮੇਰੀ ਮਿਹਨਤ 'ਤੇ ਪਾਣੀ ਫੇਰ ਦੇਂਗਾ, ਐਸਾ ਕਰੇਂਗਾ? ਤੈਨੂੰ ਪਤਾ ਹੈ ਤੂੰ ਮੇਰੇ ਇਕਲੌਤਾ ਪੁੱਤਰ, ਇਤਨੀ ਬੜੀ ਰਿਆਸਤ ਦਾ ਤੂੰ ਇਕੱਲਾ ਵਾਰਸ ਹੈ, ਆਹ ਕਰ ਦਿਆਂਗਾ ਮੈਂ ਤੈਨੂੰ। ਬਾਪ ਦੇ ਸਾਹਮਣੇ ਖਲੋ ਕੇ ਦਾ ਬਾਬਾ ਜਾਨ ਤੁਸੀਂ ਬਾਅਦ ਹੀ ਚਾਹ ਕਰੋਗੇ, ਮੈਂ ਪਹਿਲੇ ਸਲਾਮ ਕਰਕੇ ਜਾ ਰਿਹਾ। ਦੌਲਤ ਨਹੀਂ ਚਾਹੀਦੀ, ਕੀ ਚਾਹੀਦਾ? ਉਸ ਕੇ ਮੈਨੂੰ ਹਸਤੀ ਚਾਹੀਦੀ ਜਿਹਦਾ ਕੁਰਬ ਫਾਇਦਾ ਦੇਵੇ, ਜਿਹਦਾ ਕੁਰਬ ਫਾਇਦਾਮੰਦ ਹੋ। ਇਹ ਫਿਰ ਬਾਪ ਨੂੰ ਸਲਾਮ ਕਰਕੇ ਨਿਕਲ ਪਿਆ। ਦੀਨ ਈਸਾਈਅਤ ਦੇ ਪਾਦਰੀ ਪੋਪ ਉਹਨਾਂ ਦੀ ਖਿਦਮਤ ਕਰਦਾ ਰਿਹਾ, 10 ਸਾਲ ਫਲਾਂ ਪੋਪ, 10 ਸਾਲ, 20 ਸਾਲ, ਆਖਰੀ ਪਾਦਰੀ ਦੇ ਪੈਰ ਦਬਾ ਰਿਹਾ। ਉਹਨੂੰ ਵੀ ਤਕਰੀਬਨ ਮੌਤ ਦੀ ਹਿਚਕੀ ਕਰੀ ਬਈ, ਉਹਦੇ ਚਿਹਰੇ ਦੀ ਰੰਗਤ ਬਦਲਦੀ ਵੇਖੀ। ਸਰੋਜ਼ ਬਾਦ ਉਹ ਸਕਿਆ, ਉਸਤਾਦ ਜੀ ਦੀ ਤਲਾਸ਼ 'ਚ ਮੈਂ ਹਾਂ, ਉਹਦਾ ਕੋਈ ਪਤਾ ਨਹੀਂ ਵਾ। ਜਿਵੇਂ ਝਟਕਾ ਲੱਗਦਾ ਹੈ, ਉੱਠ ਕੇ ਬੈਠ ਗਿਆ ਪਾਦਰੀ। ਉਹ ਸਖਿਆ ਉਹਦਾ ਜ਼ਹੂਰ ਹੋ ਚੁੱਕਾ, ਹੋ ਚੁੱਕਿਆ, ਉਹ ਸਖਿਆ ਹੋ ਚੁੱਕਿਆ। ਇੰਜੀਲ ਦੇ ਮੁਤਾਬਕ ਉਹ ਜ਼ਹੂਰ ਕਰ ਚੁੱਕਿਆ। ਉਸਤਾਦ ਜੀ ਮੈਨੂੰ ਕਿੱਥੇ ਮਿਲੇਗਾ? ਉਹ ਸਖਿਆ ਤੈਨ ਖਿੱਤੇ ਅਰਬ ਵਿੱਚ ਮਿਲੇਗਾ, ਖਜੂਰਾਂ ਦੇ ਬਾਗ ਹੋਣਗੇ ਉੱਥੇ ਤੈਨ ਮਿਲੇਗਾ। ਉਹਦੀ ਕੋਈ ਨਿਸ਼ਾਨੀ? ਉਹ ਸਖਿਆ ਦੀਆਂ ਤਰੇ ਨਿਸ਼ਾਨੀਆਂ ਯਾਦ ਕਰ ਲੈ। ਪਹਿਲਾ, ਉਸਦਾ ਸਾਇਆ ਨਾ ਉਸ ਸੀ, ਮਿਹਰਬਾਨੀ ਬਾਈ, ਮਿਹਰਬਾਨੀ। ਦੂਸਰਾ, ਉਹ ਸਦਕਾ ਨਹੀਂ ਖਾਏਗਾ,
تیسرا اُدھے مونڈیاں تے مہر نبوت ہوئے گی۔ ایک گل کر کے ان موت ہچکی آئی پور باش، ترے نشانیاں یاد کر کے اٹھ کھلوتا، خطہ عرب انہاں کہہ جی اس پاسے اندازے نال جنگلیں توڑنا شروع کر دیتا، کدی تے پہنچاں گا۔ قافلہ گزر کے انہاں پھڑ لیا، انہاں پیسے لے کے اگے بھیج دیتا، انہاں اگے بھیج دیتا۔ اے وکدا وکاندا عاشق مصطفیٰ، اے جس لے نبی پاک نال دی ملاقات ہوندی ہے مدینے دے باہر ایک باغ کھجوراں دا، یہودن دی مالک نے اس دے پیسے دے کے نو خریدے، کھجور دے اچے درخت تے چڑھ کے خوشے پہ تروڑ دا۔ اس دوروں ویکھے سات بندے آ رہے ہیں، کسے تے بھی سایہ نہیں، کیوں؟ ایک بدل دا ٹکڑا انہاں دے سر تے، چونکہ عرب دا بھی خطہ ہے، کھجوراں دے بھی باغ نے، وہی نہ ہوئے لیکن سات نے، وہ تو ایک ہے۔ آدھے دو نشانیاں ہیں، چھلے تھلے لتھے جھولی کھجوراں دی بھری، ستاں دے سامنے جا کے دے جی کھجوراں کھا لو۔ آدھے میں چہرے ویکھے نے، پانچ ہوران دو اکو جے آن، ہائے ہائے، مہربانی مہربانی بھائی، ایڈی گرمی چیڈا سونا بولنا، اللہ تھوڑی زندگیاں ہے داری، پانچ ہوران دو ایک جیسے آن۔ ادھے میں کہنا کھا لو، تو جڑے دو ہکو جے آن، انہوں چو ہک بول کے دے صدقتن ام حدیتن، اے صدقے یا حدیے، انہوں سے کہے جی صدقے۔ ادھے جڑے دو ایکو جے دس دے آن، ایک دوجہ دا ہاتھ پکڑ کے پیدا، یا علی تیرے تے بھی حرام ہے میرے تے بھی حرام۔ نشانیاں دو مک گئیاں، بندے دو بچ گئے تے نشانی ہک رہ گئے۔ گویڑی علاقے دے بندے بیٹھے بولے نہیں، تس میرے نام ترے نشانیاں، پہلا سایہ کوئی نہیں، ستا میں چکے سے دا بھی سایہ نہیں، بدل دا ٹکڑا ہے جی دے تھلے پہ ٹر دے۔ چلو میں کہ جملہ کم، پتہ نہیں نبی دے قرب دی وجہ تو کئیاں دیاں اس طرح بچیاں رہی ہیں، میں صدقے ہوں، مہربانی جی، مہربانی، مہربانی جی، صدقہ نہیں کھائے گا، یہ دوے نہیں پہ کھاندے، وہ تو ایک ہے۔ تیسری نشانی ہے اودے مونڈیاں تے مہر نبوت، آدھے انہاں دوواں وچوں ایک نکھیڑن واسطے میں انہاں دوواں دا طواف شروع کیتا ہے، انہاں دوواں وچوں ایک او جی دے پیچھے میں پیا رولنا، ویکھن وچ وی کجھ لگدے نے، او ایک کیڑا ہوئے، تریجا چکر پیا لیندا ہائی، اجے مکمل نہیں ہویا تے آمینہ دے لال مسکرا کے فرمیندے نے، سلیمان تسلی ہوئی آ یا مونڈے تو کپڑا ہٹاوا، تیرے ہاتھ سلامت بھائی، تیرے ہاتھ سلامت، مہربانی بھائی، سارے بولو حیدری، احسان احسان احسان۔ کلمہ تے دیکھ کے آدھا کپڑا نہ ہٹا، کلمہ پڑھا، کلمہ رسول پڑھایا تے رن ہے، آمین عدلات کلمہ تو چاہ کے ہان نہ لائیں، تو فرمایا مسافر نو منزل ملے خوش ہوں دے تو رننا کیوں ہوں، اس حق ہے جی ملے آدھا نہیں جدن اپنی مرضی دا مالک نہیں دے، رولیا بڑا تیرے پیچھے، ایک ایک لمحہ یاد ہے جتھے اوکھا ہوندا ہی تصور وچ میں تین رکھدا ہی، جے دے پیچھے پہ رولنا کدی تے ملے گا، اُدن لبیں جدن اپنی مرضی دا ساواں دا بھی مالک نہیں۔ کی مطلب ہو سکے جی، میں زر خرید غلام ہوں کسی، میں اُدی اجازت دے بغیر اٹھ نہیں سکدا، بیٹھ نہیں سکدا، کون ہے تیرا مالک؟ ہو سکے جی یہود نے، عورت کتھے ہی ہو سکے جی، باغ وچ بیٹھی اُدا ملازم ہے۔ فرماؤ دے کو قیمت پوچھیا، اسی دے دیں گے قیمت۔ اچھا جی فرمائیں دے نا، ہاں جیڑا ساڈے پیچھے رولے اسی کریم ہاں، اسی رکھ دے کسے دا کچھ نہیں، تو رولدا رہے میں تین ویکھدا رہا، اسی تیرا امتحان لیا، جی حد ہی ہتھیلی ہوندی ہے تو سامنے آئے میرے، پاس ہو گئے تو امتحان، جا اپنی قیمت پوچھ کے آ۔ دوڑ کے گئے، زندگی چ پہلی بار یہودنا دی میڈا خوش ویکھیا، اسے کہا جی نوکری ہو گئی تہاڈی، باقی نوکری میں نہیں کر سکتا، پیسے قیمت دسو تو میں آزادی چاہنا۔ اس چونکے دا چہرہ ویکھیا، او یہ جڑا میرا کام کردا ہے، یہ دا کانفیڈنس، اعتماد دسدا ہے قیمت دینا چاہندا ہے،
सोच के उस आखिया अच्छा कि आखे रिहाई चन हो सके ठीक कीमत फिर मेरी मर्जी दे सके जी मंगो। यहूदन आख्या तेरी कीमत है 100 दरख्त खजूर का ला वो फुट के जवान होवे उन्हों ते फल लगे वो 100 दा 100 दरख्त मिन गिना तो फल चखा होवे भी मादा दरख्त फलदार यार तुसी जान दियो खजूर दे भी नर और मादा ने जब तक नर दा बूर मादा तक नहीं पहुंचना फल नहीं लगे। अरबी जेडे बंदे आंदे उसका बूर ला के उस दरख्त नाल बनते हैं उस आखे मेरी शर्त है दरख्त भी मादा होन फलदार होन फल लगे मैन गिना फल चखा हाथ रख के परेशान हो गया सर ते वाहे दरख्तों चू दरख्त खजूर है जोड़ा बहुत देर ना लुकता बहुत स्लो जवान होता बड़े साल बाद फल लगता गया खुश आई वापसी आया परेशान या रसूल अल्लाह नसीबन च कोई नहीं की उस आखे रिहाई कोई उस बड़ी चालाकी नाल कीमत मंगी की मंगियास आए हाय उस आखे जी वह पैया दिए 100 दरख्त खजूर का अज ला वो जवान होवे फल लगे उदा फल चखा ते दरख्त गिना फिर तो रिहा है यार रसूल अल्लाह बंदे बड़े विच भी चवल होंदे ने उसमें रिहा करना कोनी कदन दरख्त उगण गए कदन फल लगेगा कदन जवान हो गए यार रसूल अल्लाह बहुत ज़्यादा कीमत मंगी है जेड़ा बोल सकता है वो बोलेगा गर्मी तू चोखा ठंडा मैं जुमला आखन लगा तेरे जिगर ए सी लग जाए एडा सोहना मैं जुमला आखा यार रसूल्ला इतनी ज्यादा कीमत मंगनी ना उन्हें उगना ना वड्या होना ना मैं रिहा होना आमिना नलाल मुस्कुरा के सलमान दे मोंडे ते हथ रख के देने झलिया तेरी कसम है उस तेरा मंगे ही कुछ नहीं आए हाय हाय मैं सदके आवां एहसान भाई एहसान भाई मैं सदके सारे यक जुबान बोल दियो हैदरी उस तेरा उन लोग की पता तू की है वो पागल जाहिल उस तेरा कख नहीं मंगया ओ हो यार सुल्ला कीमत इनी गल वक्त है मैं ते मिंट भी थोड़े बगैर नहीं रह सकता मनता मनिया ने मैं जिंदगी मैं अपनी नहीं वेखी मैं तिन वेख है कदी ते मिलेगा कदी ते मिलेगा कदनो फरमाया कोई गल नहीं हुणे दिने कीमत दे हुणे फरमाया याली जी बादशाह फरमाया पिछली मंजिल ते उस क्याम कीते ते खजूरां थले बह के खजूरां नहीं खादियां जी खादियां ने गुठलियां अली अदन संभालियां ने याली किनो हां कितनियां ने मुस्कुरा के अबू तालो दा पुत्र आता गिणन की केड़ी लोड़ है पूरी 100 जे आए हाय हाय तेरे राजा तू सदके तेरे राजा तू सदके तेरे राजा तू सदके यार फरमेंदे याली फिर लाओ इदी कीमत दिए यदुल्लाई हत्था नाल अली बीज बो रहे ने रिसालत दे हथ आवयारी कर रहे अली बीज बो रहे ने नबी पानी दे रहे और 25 साल पहले भाई मेरे रहे ने मदीने उन्हें दसे अजे भी आसार हैं सलेमान फारसी दे बाग दे अजे भी आसार जी बिल्कुल मौजूद है आखरी बीज बो के अली कद सीधा नहीं किया नबी पानी दे के नहीं हटे ला इलाहा इल्लल्लाह मुहम्मद रसूलुल्लाह अली उन वलीउल्लाह 100 दा 100 दरख्त उग भी चुकाई जवान भी हो चुकाई फलदार भी हो चुका मैं सदके आवा मैं सदके आवा मैं सदके आवा मैं सदके एथू एथू कोई मन नहीं रखते नहीं कि फरमेंदे ले जोली बार तो नाख चखे भी ते गिने भी मैं सदके आवां जोली बार के फिर उस दे खेमे च छप्पर थले जिथे बैठे उस आखे ए लो जी उस आखे क्यों खोए नहीं मैं ते तेन आखे नहीं खोने उन आखे जी तुहाडे बाग दे नहीं हाय हाय मेहरबानी भाई ये कितों आंदे नहीं उस आखे जी अपनी कीमत लै आ अपनी कीमत
ਇਹ ਕਦਣ ਲਾਏ ਨੇ? ਉਸ ਆਖਿਆ ਹੁਣ। ਉੱਗੇ ਕਦਣ ਨੇ? ਉਸ ਆਖਿਆ ਹੁਣ। ਇਹ ਦਰਖਤ ਜਵਾਨ ਕਦਣ ਹੋਏ ਨੇ? ਹੁਣ। ਫਲ ਕਦਣ ਲੱਗਿਆ? ਹੁਣ। ਖੋਏ ਕਦਣ ਹੀ? ਉਸ ਆਖਿਆ ਹੁਣ। ਮੁੰਡੇ ਤੇ ਹੱਥ ਰੱਖ ਕੇ ਦਿਮਾਗ ਠੀਕ ਹੈ? ਉਸ ਆਖਿਆ ਅੱਜ ਹੀ ਤੇ ਠੀਕ ਹੈ। ਮੈਂ ਸਦਕੇ ਅੱਜ ਹੀ ਤੇ ਠੀਕ ਹੈ। ਕੀ ਮਤਲਬ? ਕਿਸ ਲੈ ਬਾਗ? ਉਸ ਆਖਿਆ ਜਿਹਦੇ ਪਿੱਛੇ ਰੁਲਦਾ ਰਿਹਾ। ਮਿਲ ਗਿਆ ਹੀ? ਉਸ ਆਖਿਆ ਮਿਲ ਗਿਆ। ਬਾਹਰ ਖਲੋਤੇ ਨੇ, ਮੇਰਾ ਬਾਦਸ਼ਾਹ ਹੋ, ਪਹਾੜ ਨੂੰ ਵੇਖੇ ਸੋਨੇ ਦਾ ਕਰ ਦੇ, ਇਰਾਦਾ ਕਰੇ ਉਹਦੀ ਤਕਦੀਰ ਬਣ ਦੇ, ਸ਼ਰਕ ਨੂੰ ਗਰਬ ਕਰੇ, ਗਰਬ ਨੂੰ ਸ਼ਰਕ ਕਰੇ, ਆਸਮਾਨ ਨੂੰ ਜ਼ਮੀਨ ਕਰੇ, ਜ਼ਮੀਨ ਨੂੰ ਆਸਮਾਨ, ਸ਼ੈ ਨੂੰ ਲਾ ਸ਼ੈ ਕਰੇ, ਲਾ ਸ਼ੈ ਨੂੰ ਸ਼ੈ ਕਰ ਦੇ। ਉਹ ਮੇਰਾ ਬਾਦਸ਼ਾਹ ਆ ਗਿਆ, ਮੰਜ਼ਿਲ ਮਿਲ ਗਈ ਮੈਨੂੰ। ਉੱਠ ਗਿਣ ਵੀ ਸਹੀ, ਚੱਕ ਵੀ ਸਹੀ। ਉਸ ਆਖਿਆ ਨਹੀਂ ਨਹੀਂ ਤੂੰ ਸਹੀ ਸੁਣਿਆ ਹੀ ਨਹੀਂ। ਮੈਂ ਆਖਿਆ ਹੀ ਹਰ ਖਜੂਰ ਦੇ ਦੋ ਰੰਗ, ਖਜੂਰ ਡੋਕਾ ਅੱਧਾ ਜ਼ਰਦ ਹੋਵੇ ਅੱਧਾ ਸੁਰਖ ਹੋਵੇ, ਇਹ ਤਾਂ ਸਾਰੀਆਂ ਸੁਰਖ ਚਾਹੀਆਂ ਨੇ। ਉਹ ਝੋਲੀ ਭਰੀ ਤੇ ਵਾਪਸ। ਉਸ ਆਖਿਆ ਯਾਰ ਰਸੂਲਾ ਉਸ ਕੋ ਨਹੀਂ ਜੇ ਮੈਂ ਰਿਹਾ ਕਰਨਾ, ਬਹਾਨੇ ਬਣਾਉਂਦੀ ਜੇ ਵਿੱਚੋਂ ਦਾ ਦਿਲ ਹੀ ਕੋ ਨਹੀਂ ਤੇ। ਰਸੂਲ ਫਰਮਾਉਂਦੇ ਨਾ ਦੀ ਕੀ ਹੁਣ ਪਿਆ ਦੀ ਦੋ ਕਿਸਮ ਦੇ ਦਰਖਤ ਉਹ ਖਜੂਰਾਂ ਦੇ ਰੰਗ ਹੋਣ, ਹੁਣ ਨਵੇਂ ਕੌਣ ਲਾਏ? ਫਿਰ ਕਦਣ ਉੱਗੇ? ਕਿਤਨੀ ਦਾਦ ਏ, ਕਿਤਨੀ ਦੁਆ ਏ, ਦਿਲ ਵਿੱਚ ਨਬੀ ਹੈ ਤੇ ਬੰਦਾ ਕਿਉਂ ਨਹੀਂ ਬੋਲੇਗਾ ਮੇਰੇ ਨਾਲ? ਸੁਣੀ ਸ਼ੀਆ ਤੂੰ ਆਪਣੇ ਘਰ ਹੈ। ਉਹ ਪਿਆਦੀ ਜੀ ਦੋ ਦੋ ਰੰਗ ਹੋਣ, ਹੁਣ ਕੇ ਬਣੇ? ਮੁਸਕੁਰਾ ਕੇ ਫਰਮਾਇੰਦੇ ਨੂੰ ਪਤਾ ਹੀ ਨਹੀਂ ਮੈਂ ਕੌਣ ਆ, ਜਿਹੜਾ ਮਿੰਟ 'ਚ ਉਗਾ ਸਕਦਾ, ਰੰਗ ਨਹੀਂ ਬਦਲਾ ਸਕਦਾ। ਤੇਰੇ ਹੱਥ ਸਲਾਮਤ ਬਾਈ, ਤੇਰੇ ਹੱਥ ਸਲਾਮਤ। ਇਹ ਹੁਣੇ ਬਦਲੀ ਦੇ ਜਿਬਰੀਲ ਨੂੰ ਹੁਕਮ ਦਿੱਤਾ, ਫਰਮਾ ਕਫੂਰੀ ਪਰ ਮਾਰ ਇਸ ਬਾਗ ਤੇ। ਜਬਰੀਲ ਪਰ ਮਾਰਿਆ, ਲੰਮੇ ਤੋਂ ਪਹਿਲੇ ਦੋ ਰੰਗ ਹੋ ਗਏ। ਫਰਮਾਇੰਦੇ ਨੇ ਜਾ ਉਸ ਨਾਲ ਕੋਈ ਹੋਰ ਡਿਮਾਂਡ ਆਏ ਤੇ ਉਹ ਵੀ ਦੱਸੇ, ਇਹ ਸਾਡਾ। ਮੈਂ ਸਦਕੇ ਹੋਵਾਂ। ਉਸ ਆਖਿਆ ਜੀ ਰੰਗ ਵੀ, ਜ਼ਾਇਕਾ ਵੀ ਤੇ ਗਿਣਤੀ ਵੀ ਉੱਠ ਕੇ ਕਰ ਲਓ। ਉਸ ਆਖਿਆ ਰੰਗ ਕਿਸ ਬਦਲਾਇਆ? ਉਸ ਆਖਿਆ ਜਿਸ ਦਰਖਤ ਲਾਇਆ ਨਾ ਉਸੇ ਰੰਗ ਵੀ ਬਦਲਾ। ਉਹ ਪਿਆ ਦੇ ਜਿਹੜਾ ਮਿੰਟ 'ਚ ਉਗਾ ਸਕਦਾ ਰੰਗਤ ਨਹੀਂ ਬਦਲਾ ਸਕਦਾ। ਕੋਈ ਹੋਰ ਡਿਮਾਂਡ? ਇਹ ਖਜੂਰਾਂ ਗਿਣਨੀ, ਤਸੱਲੀ ਕਰਨੀ ਆ ਤੋ ਮੈਂ ਟੁਰ ਚੱਲਿਓ। ਦੂਜੇ ਕਦਮ ਤੇ ਸਲਮਾਨ ਗਏ ਤੇ ਪਿੱਛੋਂ ਦਾਮਨ ਨੂੰ ਛਿੱਕੀ ਆਈ ਹੈ, ਜਿਹੜੀ ਰਹਿ ਗਈ ਹੈ ਦਾਦ ਦਿਓ ਜੀ, ਕਿਉਂ ਨਹੀਂ ਬੰਦੇ ਬੋਲਦੇ ਪਏ? ਛਿੱਕੀ ਆਈ ਹੈ ਸਲਮਾਨ ਆ ਤੇ ਮੈਂ ਮੁੜ ਕੇ ਵੇਖਿਆ ਤੇ ਹੱਥ ਬੰਨ ਕੇ ਪਈ ਆਦੀ, ਐਡੇ ਵੱਡੇ ਬਾਦਸ਼ਾਹ ਕੋਲ ਇਕੱਲਿਆਂ ਨਹੀਂ ਜਾਈਦਾ, ਨੌਕਰਾਣੀਆਂ ਨਾਲ ਲੈ ਕੇ ਜਾ। ਹਾਏ ਹਾਏ ਹਾਏ, ਮੈਂ ਸਦਕੇ ਹੋਵਾਂ ਜੀ। ਮਿਹਰਬਾਨੀ ਜੀ, ਅਲਗਨੀ ਅਦਰਾਜ ਸਾਰੇ ਬਾਈ ਹੈ ਦਰੀਆ, ਬਹੁਤ ਸ਼ੁਕਰੀਆ। ਐਡੇ ਵੱਡੇ ਬਾਦਸ਼ਾਹ ਕੋਲ ਤੇ ਨੌਕਰਾਣੀਆਂ ਨਾਲ ਲੈ ਕੇ ਜਾ। ਇਹ ਫਿਰ ਕਨੀਜ਼ੀ 'ਚ ਆ ਗਈ। ਬਾਦਸ਼ਾਹ ਨਜ਼ਰ ਕਰਨ ਤੇ ਕਰਮ ਕਰ ਦਿੰਦਾ। ਅੱਲਾਹ ਅਕਬਰ। ਫਿਰ ਮਦੀਨੇ ਆਇਆ, ਫਿਰ ਸਈਦਾ ਮਿੰਨੀ। ਚਲੋ ਇੱਕ ਗੱਲ ਮੈਂ ਹੋਰ ਰੱਖ ਲਾਂ, ਬੈਠੇ ਹੈ ਫਿਰ ਬਾਦਸ਼ਾਹ ਨਾਲ ਹੀ ਕੰਮ ਹੀ ਦੋ ਨੇ, ਜਾਂ ਨਬੀ ਅਲੀ ਦੀ ਜ਼ਿਆਰਤ ਜਾਂ ਸਈਦਾ ਦੇ ਬੂਹੇ ਤੇ ਬੁਹਾਰੀ, ਹੋਰ ਦੁਨੀਆਂ ਦਾ ਕੰਮ ਹੀ ਕੋਈ। ਅਤੇ ਜਿਤਨੇ ਕਰੀਬ ਹੋ ਜਾਓ ਨਾ ਆਲੇ ਮੁਹੰਮਦ ਦੇ, ਬੰਦਿਆਂ ਦੀਆਂ ਨਜ਼ਰਾਂ 'ਚ ਬੰਦਾ ਪਾਗਲ ਹੋ ਜਾਂਦਾ। ਮੰਜ਼ਲ ਔਖੀ ਹੈ ਤਾਂ ਹੈ ਕਮਾਲ ਹੈ, ਉਹਨਾਂ ਦੀ ਇਸ਼ਕ 'ਚ ਇਤਨਾ ਬੰਦਾ ਰੰਗਿਆ ਜਾਏ, ਦੁਨੀਆਂ ਦੇ ਨਜ਼ਰਾਂ 'ਚ ਪਾਗਲ ਹੋ ਜਾਂਦਾ ਹੈ ਤਾਂ ਉਂਝ ਸਾਹਿਬ ਇਕਤਦਾਰ ਹੋ ਜਾਂਦਾ। ਜਿਹੜਾ ਆਲੇ ਮੁਹੰਮਦ ਦੇ ਚੌਕਾ ਕਰੀਬ ਹੈ, ਘਰੋਂ ਤੰਗ ਹੀ ਹੈ। ਸੱਚੀ ਆਖੀ, ਬੈਠੇ ਆ ਜਨਾਬ, ਬੈਠ ਕੇ ਤੇ ਜਨਾਬ ਏ ਬੁਜ਼ਾਰ ਆ ਗਏ। ਸਲਾਮ ਯਾ ਅਲੀ ਮਦਦ ਜੀ, ਇਹ ਯਾ ਅਲੀ ਮਦਦ ਦੇ ਕਾਇਲ ਆਣ ਜੀ। ਸ਼ਾਹ ਪੀਰ ਮੌਲਾਓ ਜੀ, ਅਬੂਜ਼ਰ ਜੀ ਕੀ ਹਾਲ? 5-6 ਮਿੰਟ ਗੁਜ਼ਰੇ, ਤੂੰ ਆਖਿਆ ਕੋਈ ਕਾਹਵਾ ਸ਼ਾਹ ਪਿਲਾ ਦਿਓ, ਅਰਬ ਦਾ ਮਸ਼ਹੂਰ ਹੈ ਕਾਹਵਾ। ਅੱਛਾ ਜੀ, 6 ਮਿੰਟ ਖਲੋ ਜਾਓ ਜੀ। ਘਰ ਗਏ, ਉਹਨਾਂ ਆਖਿਆ ਬਈ ਹਾਂ ਬਈ ਬਲਾਓ ਵੀ ਕੋਈ ਕਾਹਵੇ ਸ਼ਾਵੇ ਦਾ ਸਮਾਨ। ਹੁਣ ਜਿਹੜੇ ਸ਼ਾਦੀ ਸ਼ੁਦਾ ਤੁਹਾਨੂੰ ਤਾਂ ਬਹੁਤ ਜਲਦੀ ਪਤਾ ਲੱਗ ਜਾਏ ਕੋਈ ਕਾਹਵੇ ਸ਼ਾਹ। ਹੋ ਸਕਿਆ ਤੁਹਾਨੂੰ ਸਹੀਦਾਂ ਨੂੰ ਵੇਲਕ ਲੱਭੇ ਤਾਂ ਪਤਾ ਲੱਗੇ ਨਾ ਘਰ 'ਚ ਕੋਈ ਸ਼ਾਇ ਹੈ।
24 ਘੰਟੇ ਉੱਥੇ ਦੇ ਉੱਥੇ ਕੱਖ ਵੀ ਨਹੀਂ ਕਰ। ਉਸ ਗੱਲ ਮੱਠੀ ਬੋਲ ਖੈਰ ਹੀ ਕਰ ਲੈਂਦੇ। ਬਾਇਜ਼ਤ ਮਹਿਮਾਨ ਆਇਆ, ਪਤੀਲੀ ਦੇਣੀ ਹੈ, ਉਸ ਕਹੀ ਇਹ ਪਾਣੀ ਵੀ ਪਾ ਦੇ ਵਿੱਚ, ਮੈਂ ਕਰ ਲੈਂਦਾ। ਉਹ ਸਖਿਆ ਕਿੱਥੇ ਲੈ ਜਾਂਦਾ ਜਲਾਉਣ ਵਾਸਤੇ, ਕੱਖ ਨਹੀਂ, ਲੱਕੜ ਵੀ ਕੋਈ ਨਹੀਂ, ਰੜੀਆਂ ਹੋਈਆਂ ਨਹੀਂ ਗੱਲ। ਉਸ ਆਖਿਆ ਨਾ ਉੱਚਾ ਬੋਲ, ਕਰ ਲੈਂਦੇ ਹਾਂ, ਕਰ ਲੈ। ਪਤੀਲੀ ਲੈ ਕੇ ਆ ਗਿਆ, ਦੋ ਇੱਟਾਂ ਜੋੜੀਆਂ, ਬੈਠਕ ਵੀ ਜਿੱਥੇ ਬੈਠੇ ਆਣ, ਸਾਹਮਣੇ ਪਤੀਲੀ, ਇੱਟਾਂ ਦੇ ਉੱਤੇ ਥੱਲੇ ਸੱਜਾ ਪੈਰ, ਅੰਗੂਠੇ ਵਿੱਚੋਂ ਸੂਈ ਗੈਸ ਤੋਂ ਵੀ ਚੋਖਾ ਹੈ ਜਨਾਬ। ਗੱਲਾਂ ਹੋ ਰਹੀਆਂ ਨੇ ਅਤੇ ਕਾਵੇ ਪੱਕ ਰਹੇ ਨੇ ਅਤੇ ਅਬੂ ਜ਼ਰ ਵੇਖਦਾ, ਅੱਛਾ ਪੈਰ ਵਿੱਚੋਂ ਕਾਵਾ ਸ਼ਾਵਾ ਪੀ ਕੇ ਉੱਠਿਆ। ਯਾ ਰਸੂਲ ਅੱਲਾ, ਯਾ ਰਸੂਲ ਅੱਲਾ, ਹਾਂ ਬਜ਼ਾਰ, ਕੋਨੇ ਜੋ ਨਾ ਪਿਛਲਾ ਕੰਮ ਛੱਡਿਆ, ਕੋਈ ਸਮਝ ਯਾ ਰਸੂਲ ਅੱਲਾ, ਤੁਸੀਂ ਬਾਦਸ਼ਾਹ ਹੋ, ਚਾਹ ਚਵਾ ਕੇ ਮਾਨ ਦੇ ਦਸ ਦਰਜਿਆਂ ਤੇ ਕੰਮ ਆਈਓ ਸਾਰੇ ਜਾਣਦਾ ਜੀ, ਆਤਿਸ਼ ਪਰਸ ਖਾਨਦਾਨ ਤਲਕ ਕੇ ਤੇ ਮੇਰੇ ਸਾਹਮਣੇ ਬਾਦਸ਼ਾਹ ਪੈਰ ਵਿੱਚੋਂ, ਮੈਂ ਆਪ ਅੱਖਾਂ ਨਾਲ ਵੇਖਿਆ ਜੇ, ਕਾਵਾ ਪਕਾਉਂਦਾ ਰਿਹਾ, ਮੁਸਕਰਾ ਕੇ ਮੁਸਤਫਾ ਫਰਮਿੰਦੇ ਨੇ ਫਿਰ ਪੀਣਾ ਨਾ ਹੀ ਨਾ, ਮਿਹਰਬਾਨੀ ਪੀ ਆਇਆ, ਹੋ ਸਕਿਆ ਜੀ ਪੀ ਆਇਆ, ਫਰਮਾਇਆ ਜਾਂ ਤਾਂ ਪੀਣਾ ਹੀ ਨਾ ਹੀ। ਬੋਲੋ ਉਹ ਸਲਮਾਨ ਬੈਠੇ ਰਹੇ ਹੋ ਜੀ, ਬੈਠੇ ਰਹੇ ਹੋ, ਕਾਵਾ ਸ਼ਾਹ ਪਿਆਇਆ ਜੀ, ਹਾਂਜੀ ਪਿਆਇਆ, ਕਿਵੇਂ ਪਿਆਇਆ ਜੀ, ਹੱਥ ਮਨ ਕਿਆ ਦਾ ਬਾਦਸ਼ਾਹ ਜਾਨੀ ਜਾਣੋ, ਸਾਡੀ ਕਿਹੜੀ ਔਕਾਤ ਜੇ, ਤੁਹਾਡੇ ਕਰਮਾਂ ਨਾਲ ਓਹਲੇ ਬਣੇ ਨੇ, ਕੱਖ ਵੀ ਨਹੀਂ ਜੇ ਕੋਲੇ, ਬਸ ਤੁਹਾਡੇ ਹੀ ਸਾਰਾ ਫੈਸਲੇ, ਚਾਰ ਸਮਝੋਗੇ, ਪੰਜ ਸਮਝੋਗੇ, ਚਿਹਰੇ ਦੀ ਜ਼ਿਆਰਤ ਮੈਂ ਕਰ ਲਾਂਗਾ, ਹਰ ਜੁਮਲਾ ਹਰ ਬੰਦੇ ਵਾਸਤੇ ਨਹੀਂ, ਖੁਦਾ ਕਰੇ ਸਾਰੇ ਸਮਝੋ। ਉਸ ਆਖਿਆ ਜੀ ਮੇਰਾ ਕਿਹੜਾ ਜ਼ਾਤੀ ਕਮਾਲ ਜੇ, ਜਨਾਬ ਦਾ ਫੈਜ਼ ਏ ਤੇ ਸਾਡੇ ਓਹਲੇ ਬਣੇ ਨੇ, ਕੱਖ ਵੀ ਨਹੀਂ ਜੇ ਮੇਰੇ ਕੋਲੇ, ਮੁੰਡੇ ਤੇ ਹੱਥ ਆਮ ਇਹਨਾਂ ਦੇ ਲਾਲ ਫਰਾਕ ਕੇ ਫਰਮਾਉਂਦੇ ਨੇ, ਫੈਜ਼ ਸਾਡਾ ਹੀ ਹੁੰਦਾ ਹੈ, ਵਿਖਾਇਆ ਉਹਨੂੰ ਕਰੋ ਜਿਹੜਾ ਬਰਦਾਸ਼ਤ ਕਰ ਸਕੇ। ਆਏ ਹਾਏ ਆਏ ਹਾਏ, ਮੈਂ ਸਦਕੇ ਅਲੀ, ਯਾ ਅਲੀ, ਅੱਲਾਹ ਕੀ ਸਮਝਦੇ ਹੋ ਸਲਮਾਨ, ਹੋਰ ਥੋੜ੍ਹਾ। ਅੱਛਾ ਇਹ ਸਾਹਬੀ ਜੇ, ਇਹ ਵੀ ਸਾਹਬੀ ਜੇ, ਇਹ ਵੀ ਨਬੀ ਦਾ ਕਰੀਬੀ ਜੇ, ਇਹਨੂੰ ਸਵਾ ਲੱਖ ਚੋਂ ਆਮਿਨਾ ਦੇ ਲਾਲ ਫਰਮਾਇ ਅੰਤ ਮਿੰਨਾ ਅਹਲਲ ਬੈ, ਲੱਗਦਾ ਸ਼ਗਦਾ ਵੀ ਕੋ ਨਹੀਂ ਜੇ ਤੇ ਅੰਦਰੋਂ ਰਸੂਲ ਨਾਲ ਚੰਗਾ ਜੇ। ਚਲੋ ਇੱਕ ਜੁਮਲਾ ਮੈਂ ਹੋਰ ਪੜ੍ਹ ਲਾਂ। ਖਜੂਰਾਂ ਖਾਂਦੇ ਖਾਂਦੇ ਜਨਾਬ ਅਲੀ ਅਲੈਹਿ ਸਲਾਮ ਇੱਕ ਦਿਨ ਗਿਟਕ ਚਾਈ ਤੇ ਮਾਰੀ ਟਿੰਡ ਆਈ ਜਨਾਬ ਸਲਮਾਨ, ਤੜਕ ਕਰਕੇ ਲੱਗੀ ਤੇ ਉੱਥੇ ਜੰਪ ਲੈ ਕੇ ਜਾ। ਇਹਨਾਂ ਦੇ ਮਜ਼ਾਕ ਵਿੱਚ ਵੀ ਕੀ ਰਾਜ਼ ਹੈ ਜੀ, ਹੱਥ ਬੰਨ ਕੇ ਆਹਦੇ ਨੇ ਪੁੱਤਰਾਂ ਦੀ ਜ਼ਿੰਦਗੀ ਹੋਵੇ, ਮਜਾਲ ਨਹੀਂ, ਤੂੰ ਹੀ ਬਾਦਸ਼ਾਹ ਵੇਖਿਆ ਕਰੋ, ਅੱਗੇ ਕੋਈ ਬਜ਼ੁਰਗ ਵੀ ਹੁੰਦਾ। ਯਾ ਅਲੀ ਉਂਝ ਇਮਾਮ ਹੋ, ਲੱਖ ਵਾਰੀ ਇੱਜ਼ਤ ਇਤਰਾਮ ਸਲਾਮ, ਅਤੇ ਵੇਖੋ ਚਿੱਟੀ ਦਾੜੀ ਅਤੇ ਵਡੇਰਾ ਤੇ ਹੈ, ਵਡੇਰਿਆਂ ਨਾਲ ਮਜ਼ਾਕ ਨਹੀਂ ਚੰਗੇ ਹੁੰਦੇ। ਮੁਸਕਰਾ ਕੇ ਫਰਮਾਉਂਦੇ ਨੇ ਕਿੱਡਾ ਕੁ ਵੱਡਾ ਤੂੰ। ਉਸ ਆਖਿਆ ਜੀ ਉਹ ਕੁਝ 100-150 ਸਾਲ ਦਾ ਤਾਂ ਹੈ ਹੀ ਹੈ ਨਾ, ਮੈਂ ਬਾਦਸ਼ਾਹ ਹੋ, ਤੁਹਾਡੀਆਂ ਜੁੱਤੀਆਂ ਥੱਲੇ ਮੇਰਾ ਸਿਰ ਹੈ, ਉਂਝ ਤੁਸੀਂ ਬਾਦਸ਼ਾਹ ਹੋ, ਇਮਾਮ ਸੈਦ ਹੋ, ਆਲ ਨਬੀ ਉਲਾਮ, ਅਤੇ ਲੇਕਿਨ ਫਿਰ ਬਜ਼ੁਰਗ ਤਾਂ ਮੈਂ ਹੈ ਨਾ, ਅਤੇ ਬਾਬਿਆਂ ਦੀਆਂ ਟਿੰਡਾਂ 'ਤੇ ਇੰਝ ਨਹੀਂ ਮਾਰੀਦਾ। ਫਰਮਾ ਜ਼ਰਾ ਇਹ ਜੀ ਦੱਸੇ ਨਾ ਕਿਤਨੀ ਆ, ਉਸ ਆਖਿਆ ਜੀ 100 ਤੂੰ ਤਾਂ ਉੱਤੇ ਹੀ ਆ। ਇਹ ਫਰਮਾ ਜਿੱਦਾਂ ਰੂਸ ਬਾ ਆਏ, ਈਰਾਨੋਂ ਨਿਕਲਿਆ ਹੈ, ਓ ਜੰਗਲ ਵਿੱਚ ਇੱਕ ਤਲਾਬ ਵੇਖਿਆ ਸੀ ਗਰਮੀ ਦਾ ਮੌਸਮ, ਨਾਤਾ ਹੈ ਉੱਥੇ, ਓਏ ਹੋਏ ਯਾ ਅਲੀ ਬੜਾ ਚੇਤਾ ਕਰਾ, ਬੱਲੇ ਬੱਲੇ ਥੱਕੇ ਆ ਤੇ ਮੈਂ ਜਨਾਬ, ਓਏ ਹਗੂ ਮੈਂ ਸੁਣਾਉਣਾ ਜੀ। ਬਾਦਸ਼ਾਹ ਫਿਰ ਮੈਂ ਉਹ ਰੁੱਖ ਦੀ ਡਾਲੀ ਉੱਤੇ ਕੱਪੜੇ ਰੱਖੇ, ਮੈਂ ਜਨਾਬ ਪਾਣੀ 'ਚ ਤਲਾਅ 'ਚ ਠੰਡਾ ਸੁਥਰਾ ਪਾਣੀ ਨਾਤਾ, ਨਹਾਉਂਦਿਆਂ ਨਹਾਉਂਦਿਆਂ ਤੂੰ ਤੁਸ਼ੇਰ ਆ ਗਿਆ, ਹੁਣ ਇੰਤਜ਼ਾਰ 'ਚ ਨਿਕਲੇ ਤੇ ਮੈਂ ਖਾਵਾਂ,
ਆਦੇ ਪਾਣੀ ਵਿੱਚ ਖਲੋਤਾ ਸਰਕਾਰ, ਮੈਨੂੰ ਪਸੀਨਾ ਆ ਗਿਆ, ਬਿਲਕੁਲ ਮੈਨੂੰ ਯਾਦ। ਉਸ ਆਖਿਆ ਫਿਰ ਮੇਰੀ ਵਾਹ ਕੋਈ ਨਾ ਲੱਗੀ, ਪਿਓ ਦਾਦਿਓ ਇੱਕ ਵਿਰਧ ਆਈ ਜਿਹੜਾ ਸਾਡਾ ਖਾਨਦਾਨ ਵਿੱਚ ਆ ਰਿਹਾ ਹੈ, ਔਖਾ ਵੇਲਾ ਹੋਵੇ ਤੇ ਅਸੀਂ ਉਹ ਵਿਰਧ ਕਰਦੇ। ਅਲੀ ਆਦੇ ਨੂੰ ਵਿਰਧ ਹੋ ਸਕਿਆ ਜੀ, ਫਿਰ ਮੈਂ ਕੀਤਾ, ਹੁਣ ਤੁਹਾਡੇ ਤੋਂ ਬਾਦਸ਼ਾਹ ਕਿਹੜਾ ਫਿਰ ਮੈਂ ਦੱਸਣਾ ਜੀ, ਅੱਜ ਤੱਕ ਵੈਸੇ ਦੱਸਿਆ ਕੋਈ ਨਹੀਂ ਜਿਵੇਂ ਕਿਸੇ ਨੇ। ਉਹ ਇੰਨੀ ਵਿਰਧ ਆਈ ਕਿ ਅਸੀਂ ਆਦੇ ਯਾ ਫਾਰਿਸ ਅਲ ਹਿਜਾਜ਼ ਆਦਰਿਕ ਨੀ, ਉਹ ਮੈਂ ਗੱਲ ਆਖਦਾ ਗਿਆ ਜੰਗਲ ਦੀਆਂ ਦਰਖਤਾਂ ਵਿੱਚ, ਘੋੜਾ ਸਵਾਰ ਸਫੈਦ ਘੋੜਾ ਉੱਤੇ ਬੈਠੇ ਆ, ਉਹ ਆਇਆ ਜਨਾਬ ਉਸੇ ਕੰਡ ਸ਼ੇਰ ਦੀ ਕੰਡ 'ਤੇ ਛੜੀ ਰੱਖ ਕੇ, ਅਤੇ ਉਹ ਪਿਆ ਦੇਣ ਆਪਣਿਆਂ ਨੂੰ ਕੁਝ ਨਹੀਂ ਆਖੀਦਾ, ਹਾਏ ਹਾਏ ਹਾਏ। ਉਹ ਚੂਕੇ ਸੀ ਫਿਰ ਉਹਨਾਂ ਦੇ ਮੰਨਣ ਵਾਲੇ ਸਾਂ ਯਾਰ ਯਾਰ ਲਈ, ਉਹ ਫਿਰ ਉਹਨਾਂ ਦੇ ਆਖਣ 'ਤੇ ਨੱਸ ਗਿਆ ਸ਼ੇਰ, ਉਹਨਾਂ ਉਸੇ ਸੋਟੀ ਨਾਲ ਕੱਪੜੇ ਮੈਨੂੰ ਫੜਾਏ, ਮੈਂ ਲੈ ਕੇ ਪਾਏ, ਮੈਂ ਕਿਹਾ ਬਾਦਸ਼ਾਹ ਸ਼ੁਕਰ ਹੈ। ਫਿਰ ਮੈਨੂੰ ਆਇਆ ਗਿਆ ਕੁਝ ਨਾ ਮੈਂ ਸ਼ੁਕਰੀਆ 'ਤੇ ਅਦਾ ਕਰਾਂ, ਉਸਦੇ ਕਿਨਾਰੇ 'ਤੇ ਨਾ ਤਲਾਅ ਦੇ ਕਿਨਾਰੇ ਬਹੁਤ ਖੂਬਸੂਰਤ ਫੁੱਲ ਆਣ। ਮੈਂ ਕਿਹਾ ਸਰਕਾਰ ਇਹ ਫਿਰ ਹੁਣ ਮਿਹਰਬਾਨੀ, ਮੈਂ ਜੰਗਲ 'ਚ ਹਾਂ ਅਤੇ ਉਹ ਫੁੱਲਾਂ ਦਾ ਇੱਕ ਗੁਲਦਸਤਾ ਜਿਹਾ ਬਣਾ ਕੇ ਮੈਂ ਕਿਹਾ ਜੀ ਮੇਰੀ ਤਰਫੋਂ ਸ਼ੁਕਰੀਏ ਦੇ ਤੌਰ 'ਤੇ ਪੇਸ਼ ਕਰੋ। ਕਿਤਨੀ ਦਾਦ ਏ ਕਿਤਨੀ ਦੁਆਏ, ਗੱਲ ਇੱਥੇ ਮੁੱਕੀ ਏ। ਕਸਮ ਅੱਲਾ ਪਾਕ ਦੀ, ਇਮਰਾਨ ਦੇ ਪੁੱਤਰ ਕੰਡ ਪਿੱਛੋਂ ਹੱਥ ਬਾਹਰ ਕੱਢ ਕੇ ਵੇਖਦੇ, ਫਰਮਾਉਂਦੇ ਨੇ ਵੇਖਾਂ ਫੁੱਲ ਸੁੱਕੇ ਤੇ ਨਹੀਂ ਨਾ, ਆਏ ਹਾਏ ਹਾਏ ਹਾਏ, ਮੈਂ ਸਦਕੇ ਹਾਂ। ਸਾਰੇ ਬੋਲੋ ਹੈਦਰੀ, ਮੈਂ ਸਦਕੇ ਹਾਂ ਜੀ, ਮੈਂ ਸਦਕੇ ਹਾਂ ਜੀ। ਫਰਮਾਉਂਦੇ ਉਮਰਾਂ 'ਤੇ ਮਾਣ ਨਹੀਂ ਕਰੀਦਾ, ਕੋਈ ਨਹੀਂ ਉਸ਼ਾ ਆਉਂਦੀ, ਵੱਡੇ ਫਿਰ ਵੀ ਅਸੀਂ ਹਾਂ, ਇਹ ਰੂਪ ਨੇ ਸਾਡੇ, ਮੈਂ ਸਦਕੇ ਹੋਵਾਂ। ਇਹ ਇਸ ਲਈ ਨਬੀ ਪਾਕ ਨਾਲ ਫਿਰ ਮਦੀਨੇ ਆਈ ਦੇ ਜ਼ਿਹਨ ਵਿੱਚ ਆਈ, ਮੇਰੇ ਬਾਦਸ਼ਾਹ ਤੂੰ ਵੱਡਾ ਕੌਣ ਹੈ। ਸਲਮਾਨ ਦੇ ਜ਼ਿਹਨ 'ਚ ਗੱਲ ਬਹਿ ਚੁੱਕੀ ਹੈ ਕਿ ਖੁਦਾ ਦੇ ਬਾਅਦ ਕਾਇਨਾਤ ਦੀ ਬੁਲੰਦ ਤਰੀਨ ਹਸਤੀ ਹੈ ਅਤੇ ਮੇਰਾ ਬਾਦਸ਼ਾਹ ਮੁਸਤਫਾ ਹੈ, ਦੁਨੀਆ ਕਿਹੜੀ ਹੈ ਨਬੀ ਦੇ ਸਾਹਮਣੇ, ਹਰ ਸ਼ੈ ਮੇਰੇ ਨਬੀ ਦਾ ਸਦਕਾ ਬਣੀ। ਇਹ ਉਸ ਦਿਨ ਚੌਂਕਿਆ ਜਿਸ ਦਿਨ ਕਾਇਨਾਤ ਦਾ ਸੁਲਤਾਨ ਇੱਕ ਦਰਵਾਜ਼ੇ ਅੱਗੇ ਆ ਕੇ ਰੁਕ ਗਿਆ, ਇਹ ਕੌਣ ਬੂ ਹੈ ਜਿੱਥੇ ਨਬੀ ਪਿਆ ਰੁਕਦਾ, ਇਹਦੇ ਅੰਦਰ ਕੋਈ ਨਬੀ ਤੋਂ ਵੱਡਾ ਕੌਣ ਰਹਿੰਦਾ। ਫਿਰ ਨਬੀ ਰੁਕ ਕੇ ਇਨਮਾ ਯੁਰੀਦੁੱਲਾ ਦੀ ਆਇਤ ਪੜ੍ਹੀ, ਫਿਰ ਹੌਲੀ ਹੌਲੀ ਪੈਦੇ ਨੇ ਇਜਾਜ਼ਤ ਹੋਵੇ ਤਾਂ ਮੈਂ ਅੰਦਰ ਆ ਜਾਵਾਂ, ਇਹ ਜੁਮਲਾ ਖਾ ਗਿਆ ਸਲਮਾਨ, ਇੱਥੇ ਕੌਣ ਹੈ, ਮੇਰਾ ਨਬੀ ਉਹਦੀ ਇਜਾਜ਼ਤ ਦੇ ਬਗੈਰ ਅੰਦਰ ਨਹੀਂ ਜਾ ਰਿਹਾ। ਸਰ ਦਾ ਪਸੀਨਾ ਪੈਰਾਂ 'ਚੋਂ ਨਿਕਲ ਰਿਹਾ, ਮੈਂ ਤਾਂ ਸਮਝੇ ਖੁਦਾ ਦੇ ਬਾਅਦ ਮੇਰੇ ਬਾਦਸ਼ਾਹ ਤਾਂ ਵੱਡਾ ਇੱਕ ਹੈ ਹੀ ਕੌਣ, ਇਹ ਕੌਣ ਹੈ। ਅਤੇ ਪਿਛਾ ਮੂੰਹ ਕਰਕੇ ਤਾਂ ਨਾ ਪਰੇਸ਼ਾਨ ਹੋਵੀਂ, ਮੇਰੀ ਧੀ ਰਹਿੰਦੀ ਹੈ, ਉਹਦਾ ਹੁਕਮ ਆਉਂਦਾ ਜਿਹੜੇ ਮੈਂ ਇੱਥੇ ਆਉਂਦਾ ਨਾ, ਉਹਦਾ ਹੁਕਮ ਆਉਂਦਾ ਮੁਹੰਮਦ ਰੁਕ ਇਜਾਜ਼ਤ ਮੰਗ, ਉਹਦੇ ਇਜਾਜ਼ਤ ਤੇ ਤਾਂ ਅੰਦਰ ਜਾਈ, ਉਸੇ ਦਿਨ ਆਪਣੇ ਆਪ ਨੂੰ ਦੇ ਜੇ ਕੁਝ ਖੱਟਣਾ ਹੀ ਤੇ ਬੂਹਾ ਇਹ ਹੀ ਆ, ਉੱਥੇ ਫਿਰ ਬਹਿ ਕੇ ਬੁਹਾਰੀਆਂ। ਫਿਰ ਮਦੀਨੇ ਦੇ ਲੋਕ ਇਹਨੂੰ ਵਿੱਚੋਂ ਚੰਗਾ ਨਹੀਂ ਸਮਝਦੇ, ਇਹ ਗੁਜ਼ਰਦਾ ਹੀ ਤੇ ਬੰਦੇ ਕੂਣੀਆਂ ਮਾਰ ਕੇ ਛੱਪਰ 'ਤੇ ਬੈਠੇ ਹੁੰਦੇ ਨੇ ਚੌਕਾਂ ਵਿੱਚ, ਇਹ ਜੇ ਬਿਦਤੀ ਸਈਦਾਂ ਨੂੰ ਪੁੱਠੀਆਂ ਕੰਮਾਂ 'ਤੇ ਲਾਉਣ ਵਾਲਾ ਕਿੱਥੋਂ ਤੁਰਿਆ ਜੇ ਅਕੀਦਤ ਨੂੰ ਚੁੱਕੇ ਆ ਇਸ ਦਾੜੀਆਂ ਨਾਲ ਬੁਹਾਰੀਆਂ, ਸੁਨਤ ਰਸੂਲ ਬੋ ਕਰਾਉਂਦੀਆਂ ਨੇ ਬੁਹਾਰੀਆਂ ਵਾਸਤੇ। ਅਤੇ ਕਸਮ ਖੁਦਾ ਦੀ ਹਲੀਮ ਆਈ ਬਹੁਤ ਜ਼ਿਆਦਾ, ਆਲੇ ਮੁਹੰਮਦ ਦੇ ਮੰਨਣ ਵਾਲੇ ਫਿਰ ਉਸੇ 'ਤੇ ਕਾਬੂ ਰੱਖਦੇ, ਅਤੇ ਰੋਂਦਾ ਹੀ ਤਿਆਦਾ ਹੀ ਬੰਦਿਆਂ ਉਹ ਮਿਹਰਬਾਨੀ ਕਰੋ, ਆਪਣਾ ਅਹਿਸਾਸ ਕਰੋ, ਸੁਣ ਤੇ ਰਸੂਲ ਨੂੰ ਪਹਿਚਾਣਿਆ ਜੇ ਬਿਨ ਤੇ ਰਸੂਲ ਦੀ ਕੋਈ ਮਾਰਫਤ ਨਹੀਂ, ਇਹਦਾ ਅਹਿਸਾਸ ਹੈ ਸੁਣ ਤੇ ਰਸੂਲ, ਜਿੱਥੇ ਮੈਂ ਬੁਹਾਰੀਆਂ ਦੇਣਾ ਉਹ ਨਹੀਂ ਬਿਨ ਤੇ ਰਸੂਲ ਹੈ। ਇਹ ਫਿਰ ਸਾਰੀ ਜ਼ਿੰਦਗੀ ਉੱਥੇ ਬੁਹਾਰੀਆਂ ਦਿੰਦਾ। ਦਾੜੀ ਦਾ ਪ੍ਰੋਬਲਮ ਨਹੀਂ ਵੱਡੀ ਜਾਂ ਛੋਟੀ ਹੋਵੇ, ਪ੍ਰੋਬਲਮ ਉਸ ਦਾੜੀ ਦਾ ਜਿਹੜੀ ਹੋਵੇ ਅਤੇ ਸੈਯਦਾ ਦੀ ਦੁਸ਼ਮਣੀ 'ਚ ਹੋਵੇ, ਉਹ ਛੋਟੀ ਹੋਵੇ ਤਾਂ ਵੀ ਲਾਨਤ ਵਾਲੀ ਹੈ, ਉਹ ਵੱਡੀ ਹੋਵੇ ਤਾਂ ਵੀ ਲਾਨਤ ਵਾਲੀ। ਜੇ ਨਬੀ ਦੀ ਧੀ ਉਸ 'ਤੇ ਨਾਰਾਜ਼ ਹੈ ਨਾ, ਫਿਰ ਉਹ ਦਾੜੀ ਨਹੀਂ, ਉਹ ਵੱਡੀ ਰੱਖ ਲੈ, ਸੈਯਦਾ ਦੀ ਮੁਹੱਬਤ 'ਚ ਰੱਖ ਲੈ, ਜ਼ਹਰਾ ਦੀ ਮੁਹੱਬਤ 'ਚ ਰੱਖ ਲੈ, ਫਿਰ ਕਬੂਲ ਲਿਓ। ਕਿਸੇ ਬੰਦੇ ਪੁੱਛਿਆ ਕੀ ਕਰਨਾ, ਉਸ ਆਖਿਆ ਬੁਹਾਰੀਆਂ ਦੇਣਾ ਦਾੜੀਆਂ ਨਾਲ, ਮੇਰਾ ਤਾਂ ਇਹ ਹੀ ਜੇ ਬਾਦ। ਕਿਤਨਾ ਅਰਸਾ ਹੋ ਗਿਆ, ਉਸ ਆਖਿਆ ਜਦਨ ਦਾ ਮਦੀਨੇ ਆਇਆ,
ਉਸ ਕਿਹਾ ਹੁਣੇ ਪਤਾ ਲੱਗਦਾ ਹੈ ਉਹ ਜਿਸ ਬੂਹੇ 'ਤੇ ਬੁਹਾਰੀਆਂ ਦੇਣੇ ਉਹ ਬੀਬੀ ਪਾਕ ਦਾ ਦਰਵਾਜ਼ਾ ਕਿਹੜੀ ਲੱਕੜ ਦਾ ਬਣਿਆ। ਮੇਰਾ ਸੁਣੀ ਭਾਈ ਖੁਦਾ ਵਾਸਤੇ ਤੇਰੇ ਵਾਸਤੇ ਮਿਹਨਤ ਕਰ ਸਹੀ ਸਮਝ ਲੈ ਮੈਂ ਇਹਨਾਂ ਜੁਮਲਿਆਂ 'ਤੇ ਤਵੱਜੋ ਕਰ ਲਾਂ ਕਿਹੜੇ ਦਰਖਤ ਦਾ ਬਣਿਆ ਕਿਹੜੀ ਲੱਕੜ ਦਾ ਬਣਿਆ ਬਤੂਲ ਦਾ ਬੂਹਾ ਜਿੱਥੇ ਬੁਹਾਰੀਆਂ ਦੇਣਾ। ਸਲਮਾਨ ਆਖਿਆ ਲਾ ਆਲਮ ਮੈਨੂੰ ਤਾਂ ਕੋਈ ਪਤਾ ਨਹੀਂ ਕਿਹਾ ਵੇਖਿਆ ਰੋਂਦਾ ਬੁਹਾਰੀਆਂ ਦੇਣ ਨੂੰ ਪਤਾ ਹੀ ਹੈ ਦਰਵਾਜ਼ੇ ਦਾ ਨਹੀਂ ਦਾਵੇ ਕਰਦਾ ਮਹਿਮਾਨ ਦੇ ਦਾ ਦਰੀਆਂ ਦੇ ਪੈਰ ਮਰ ਫਤਿਹ ਹੀ ਬੂਹੇ ਦੀ ਨਹੀਂ ਹੋਈ ਇਹ ਤਾਂ ਬੰਦੇ ਨੂੰ ਪਤਾ ਲੱਗਦਾ ਜਿੱਥੇ ਮੈਂ ਬੈਠਾ ਕਿਹੜੇ ਦਰਖਤ ਦੀ ਹੈ। ਰੋ ਪਿਆ ਦਾੜੀ ਦੇ ਵਾਲਾਂ 'ਚੋਂ ਹੰਝੂ ਕਿਰਨ ਲੱਗ ਪਏ ਸਿਸਕੀਆਂ ਲੱਗ ਗਈਆਂ ਜਿਵੇਂ ਬੱਚੇ ਰੋਂਦੇ ਨੇ ਅਤੇ ਰੋ ਕੇ ਆਦਾ ਯਾਰ ਆਪਣਾ ਕਿੱਦਾਂ ਠੀਕ ਕਰੋ ਮੈਂ ਬੁਹਾਰੀਆਂ ਦੇਣਾ ਮੈਂ ਕਦੀ ਅੱਖ ਚਾਹ ਕੇ ਵੇਖਿਆ ਮੇਰੀ ਜ਼ਰੂਰਤ ਹੈ ਮੈਂ ਮੁਹੰਮਦ ਦੀ ਦੀਦ ਦੇ ਬੂਹੇ ਨੂੰ ਵੇਖ। ਤੁਹਾਨੂੰ ਪਤਾ ਹੈ ਕੁਰਾਨ ਵਿੱਚ ਹੁਕਮ ਹੈ ਨਬੀ ਪਾ ਕੇ ਅਗਰ ਤੁਹਾਡੀ ਦਾਵਤ ਪਕਾਉਣ ਅਤੇ ਖਾਣਾ ਖਾਂਦੇ ਹਾਂ ਮੇਰੇ ਨਬੀ ਦੇ ਬਰਤਨਾਂ ਨੂੰ ਵੀ ਗੌਰ ਨਾਲ ਬਰਤਨ ਤੇ ਗੌਰ ਨਾਲ ਨਾ ਧੱਕੋ ਬਸ ਸਰਸਰੀ ਨਜ਼ਰ ਕੀਤੀ ਠੀਕ ਹੈ ਇਹ ਸਾਹਬੀ ਰਸੂਲ ਹੈ ਜਿਹੜਾ ਆਪਣੀ ਨਬੀ ਦੀ ਬੇਟੀ ਦੇ ਬੂਹੇ ਦੀ ਦਰਵਾਜ਼ੇ ਹੱਲ ਵੀ ਗੌਰ ਨਹੀਂ ਕਰ ਰਿਹਾ ਜੁੱਤੀਆਂ ਲੱਭ ਜਾਣ ਮੈਂ ਧੀਆਂ ਦੇ ਸਰਾਂ ਦਾ ਤਾਜ ਬਣਾ ਦਿਆਂ ਐਸੇ ਸਾਹਬਾਂ ਦੇ ਪੈਰਾਂ ਦੀ ਖਾਕ ਮਿਲ ਜਾਏ ਮੇਰੀਆਂ ਧੀਆਂ ਦੇ ਸਰਾਂ ਦਾ ਤਾਜ ਬਣ ਜਾਏ ਉਹਨੂੰ ਮੈਂ ਕਿੱਥੇ ਰੱਖਣਾ ਜਿਸ ਮੁਹੰਮਦ ਦੀ ਧੀ ਦੇ ਬੂਹੇ ਨੂੰ ਅੱਗ ਲਾਈ ਆਈ ਮੈਂ ਉਸਨੂੰ ਕੀ ਕਰਨਾ ਮੇਰੇ ਵਾਸਤੇ ਅਹਿਮ ਮੁਹੰਮਦ ਦੀ ਬੇਟੀ ਹੈ ਮੁਸਤਫਾ ਦੀ ਬੇਟੀ ਹੈ ਮੇਰੇ ਵਾਸਤੇ ਕੋਈ ਅਹਿਮ ਨਹੀਂ ਨਬੀ ਔਰ ਆਲੇ ਨਬੀ ਤੂੰ ਪਰਾਂ ਪਰਾਂ ਫਿਰ ਐਸੇ ਸਾਹਬੀ ਲਿਆ ਜਿਸ ਮੁਸਤਫਾ ਦੀ ਬੇਟੀ ਦਾ ਬੂਹਾ ਵੀ ਗੌਰ ਨਾਲ ਨਹੀਂ ਵੇਖ ਉਹ ਕੌਣ ਆਣ ਜਿਹਨਾਂ ਨਬੀ ਦੀ ਧੀ ਦੇ ਦਰਵਾਜ਼ੇ ਨੂੰ ਅੱਗ ਲਾ ਦਿੱਤੀ ਤੇਰੀ ਦੁਸ਼ਮਣੀ ਔਰ ਤੇਰੀ ਦੋਸਤੀ ਦਾ ਮਹਿਵਰ ਮੁਹੰਮਦ ਵਾਲੇ ਮੁਹੰਮਦ ਇਹ ਇਸਲਾਮ ਹੈ ਤੇਰੀ ਜ਼ਾਤੀ ਦੁਸ਼ਮਣੀ ਜਾਂ ਦੋਸਤੀ ਨਾ ਹੋਵੇ ਅਗਰ ਕਿਸੇ ਦੀ ਜ਼ਾਤ ਜ਼ਾਤ ਮੁਸਤਫਾ ਦੇ ਦਰਮਿਆਨ ਆੜੇ ਆ ਰਹੀ ਹੈ ਤਾਂ ਆਪਣੇ ਇਮਾਨ ਦਾ ਅਕੀਦੇ ਦਾ ਕਿਵਲਾ ਦਰੁਸਤ ਕਰ ਤੇਰੇ ਵਾਸਤੇ ਕਿਸੇ ਦੀ ਜ਼ਾਤ ਅਹਿਮ ਨਹੀਂ ਮੁਸਤਫਾ ਹੈ ਮੈਂ ਅਜ਼ਾਈ ਦੁਨੀਆ ਇਮਾਮ ਹੁਸੈਨ ਦੀ ਜ਼ਾਕਰੀ ਦੁਨੀਆ ਛੋਟਾ ਜਿਹਾ ਮੇਰਾ ਨਾਂ ਹੈ ਜ਼ਾਕਰ ਇਮਾਮ ਹੁਸੈਨ ਦਾ ਬੰਦੇ ਜਾਣਦੇ ਨੇ ਜਿੱਥੋਂ ਤੱਕ ਮੇਰਾ ਥੋੜ੍ਹਾ ਜਿਹਾ ਹੈ ਰਸਾਈ ਉੱਥੋਂ ਮੈਂ ਲੱਥਾਂ ਅਤੇ ਮੇਰੀ ਗੋਡੀ ਪੈਰੀ ਹੱਥ ਲੱਗਣ ਲੱਗਾ ਬਾਬਾ ਜੀ ਆ ਗਏ ਇਮਾਮ ਹੁਸੈਨ ਦੇ ਸ਼ਾਹ ਜੀ ਆਓ ਜੀ ਆਓ ਜੀ ਕੋਈ ਸੈਯਦ ਸਮਝ ਕੇ ਕੋਈ ਜ਼ਾਕਰ ਸਮਝ ਕੇ ਉਹ ਫਿਰ ਮੇਰਾ ਸਲਾਮ ਨਹੀਂ ਜਾਂ ਇਮਾਮ ਹੁਸੈਨ ਦਾ ਸਲਾਮ ਹੈ ਜਿਹਦਾ ਮੈਂ ਜ਼ਾਕਰ ਹਾਂ ਜਾਂ ਉਹਦੇ ਨਾਨੇ ਦਾ ਸਲਾਮ ਹੈ ਜਿਹਦੀ ਨਸਲ ਨਾਲ ਮੇਰੀ ਨਿਸਬਤ ਹੈ ਮੇਰਾ ਸਲਾਮ ਨਹੀਂ ਹੋ ਮੇਰੀ ਕੀ ਔਕਾਤ ਉਂਝ ਮੇਰਾ ਸਲਾਮ ਹੈ ਮੇਰਾ ਇਤਰਾਮ ਹੈ ਮੇਰੀ ਗੋਡੀ ਪੈਰੀ ਹੱਥ ਅਤੇ ਜੇ ਮੇਰੀ ਧੀ ਤੇਰੇ ਪਿੰਡ ਦੀਆਂ ਗਲੀਆਂ 'ਚ ਆ ਜੇ ਤੈਨੂੰ ਵੱਟੇ ਮਾਰੇਗਾ ਕਿਉਂ ਫਿਰ ਸ਼ਾਹ ਦੀ ਗੋਡੀ ਪੈਰੀ ਹੱਥ ਲਾਏ ਜੇ ਮੇਰੀ ਧੀ ਦਾ ਹਯਾ ਨਹੀਂ ਕੀਤਾ ਚੋਖਾ ਵੀ ਆਸ਼ਕੇ ਮੁਸਤਫਾ ਬਣੇ ਅਗਰ ਉਹਦੀ ਬੇਟੀ ਤੇਰੇ 'ਤੇ ਨਾਰਾਜ਼ ਹੈ ਕੀ ਫਾਇਦਾ ਤੈਨੂੰ ਇਸ਼ਕੇ ਮੁਸਤਫਾ ਕੌਣ ਆਣ ਜਿੰਨਾ ਮੁਹੰਮਦ ਦੀ ਧੀ ਦੇ ਬੂਹੇ ਨੂੰ ਅੱਗ ਲਾਈ ਆਈ ਸਿੱਖ ਹਿੰਦੂ ਮੁਸ਼ਰਫ ਬਾਹਰੋਂ ਆ ਕੇ ਬੰਦਿਆਂ ਮਦੀਨੇ ਬੂਹਾ ਜਲਾਇਆ ਕੌਣ ਆਣ ਜਿੰਨਾ ਤੇ ਹੁਸੈਨ ਦੀ ਅੰਮਾ ਨਾਰਾਜ਼ ਹੈ ਹਰ ਮਰਨ ਵਾਲੇ ਦੇ ਦੋ ਐਲਾਨ ਆਉਂਦੇ ਨੇ ਇੱਕ ਫੌਤਗੀ ਦਾ ਇੱਕ ਜਨਾਜ਼ੇ ਦਾ ਪਹਿਲਾ ਐਲਾਨ ਹੁੰਦਾ ਹਜ਼ਰਾਤ ਫਲਾਂ ਬੰਦਾ ਫਲਾਂ ਦਾ ਪਿਓ ਫਲਾਂ ਦਾ ਭਾਈ ਫੌਤ ਹੋ ਗਿਆ ਫਿਰ ਐਲਾਨ ਹੁੰਦਾ ਜੀ ਇਸ ਟਾਈਮ ਫਲਾਂ ਜਨਾਜ਼ੇ ਗਾਹ 'ਚ ਜਨਾਜ਼ਾ ਹੋਵੇਗਾ ਲਿਆ ਕੁਰਾਨ ਮੈਂ ਸਰ 'ਤੇ ਰੱਖ ਦੇਣਾ ਇੱਕੋ ਮੁਹੰਮਦ ਦੀ ਧੀ ਜਿਹਦੀ ਨਾ ਫੌਤਗੀ ਦਾ ਐਲਾਨ ਹੋਇਆ ਨਾ ਜਨਾਜ਼ੇ ਦਾ ਐਲਾਨ ਹੋਇਆ ਪਿਆ ਦੀ ਯਾ ਅਲੀ ਮੇਰੇ ਜਨਾਜ਼ੇ ਦਾ ਐਲਾਨ ਨਾ ਕਰੀ ਕਿਉਂ ਬਤੂਲ ਉਹ ਬੰਦੇ ਮੇਰੇ ਜਨਾਜ਼ੇ 'ਚ ਨਾ ਆਵਣ ਜਿੰਨਾ ਮੇਰੇ ਬਾਬੇ ਦਾ ਨਾ ਹੀ ਪੜਿਆ ਨਾਰਾਜ਼ ਗਈ ਹੈ ਨਬੀ ਦੀ ਕਿੱਥੇ ਲੈ ਜਾਏਗਾ ਰਵੈਤਾ ਸਿਹਾਸਿਤ 'ਚ ਲਿਖੇ ਨਾਰਾਜ਼ ਗਈ ਹੈ ਨਬੀ ਦੀ ਬੇਟੀ ਤਾ ਦਮੇ ਆਖਰ ਕਿੰਨਾ 'ਤੇ ਨਾਰਾਜ਼ ਹੈ ਅਸੀਂ ਕਾਫਰ ਹੋਵਾਂਗੇ ਅਸੀਂ ਬਿਦਤੀ ਆਵਾਂਗੇ ਅਸੀਂ ਪਿੱਟਣ ਵਾਲੇ ਆਵਾਂਗੇ
तू तो अच्छा आदमी है ना, तू तो मुस्तफा दा उम्मती है ना, मेरी बेटी इग्नोर कर दे, अगर तेरे नबी दी बेटी है जहरा, फिर अपने पढ़े लिखे आलमे दीन को पूछना जिन्हों वे के मोहम्मद खलोंदा ही, वो बंदे केड़े हैं जिन्हें जहरा चार घंटे खलवाई रखी, कौन ने हो के तेरा ईमान है, तीन बंदे अहम ने या मोहम्मद दी धी अहम है, 60 साल का बंदा मरीज है, हॉस्पिटल एडमिट है, बुजुर्ग हो चुका है, तुरन जो नहीं रहा, तुसी पता करनगे बाबा जी की हाल है, तुदे मुँह चो ही निकले, दुआ करो एक बार ठीक हो, मैं बस दवाई पे लेना, डॉक्टर आख्या ठीक हो जाऊ, 60 साल का बंदा भी नहीं मरना चाहता, मेरा मालक मैं मौत दे दी अगर मैं गलत आते, 18 साल तेरे मेरे मुस्तफा दी बेटी है जहरा, एज मौत दी नहीं होंदी, 18 साल ते कुछ महीने, सनद दे पुरजे चुन के प्यो दी कबर ते रख के पिया दी, अल्लाहुम्मा अज्जली वफाती, ओ मेरा अल्लाह मैं मौत दे मैं मर जा, यसरब हल गया, कबर नबी जो जलजला आया, कबर च आवाज आई क्यों मौत मंगनी है, फरमाया बाबा मर जा ते चंगी आ, अज कमी बैठे रहे ने मिन खलवाई रखे, बाबा 4 घंटे मिन खलवा के आ दे रहे, तू मसले तो भूल गई है, कौन ने जिन जहरा खलवाई रखी, गल गई मैदान माशरी च, आम इन्ह दिलाल की कचारी च गल गई, मैं सदके हो पवा हो, शहनशाह नकवी है जुमला पढ़े ज मैं पढ़ना चाहना, आ दिन मैंने किसी को बंदी गल सुनाई है कि मौली जी मैं दफ्तर काम करना, दफ्तर जान तो पहले घरों मैं बीवी नाश्ता दिता है, नाश्ता करते करते मेरी बीवी की कोई गल हुई है, मैं गुस्सा आया, मैं अपनी बीवी ने चाट मारी, और रोंदी दूजे कमरे च, मैं गुस्से नाल छड़ दिता नाश्ता, मैं दफ्तर आ गया, 3-4 घंटे के बाद मैंने एहसास होया मेरे को गलती हो गई, दियां दी माँ आई, साढ़ा गुजारा चंगा पाउंदा ही, कहिंदा मौली जी मैं इरादा कर लिया, वापस जाऊँगा, नाराज़ है, मैं माफ़ी मंगागा, गलती मेरी है, अदे मैं गया वापस दफ्तर 4-5 बजे, महसूस ही नहीं कराया मेरी बीवी, उन्हें मैंने आओ जी जी, मैं रोटी नहीं चाय दी है, पानी दिता है, खाना दिता है, मैं क्या खाना रख मेरे को, वो मैं गल कर, अदे सामने चारपाई थी वो बैठ गई है, दरम्यान टेबल है वो खाना है, मैं इस पास बैठा, मैं क्या सुबह जोड़ा वाक्य होया गलती हो गई, वक्त साढ़ा सोना पे गुजरता ही, औलाद जितनी मेरी उतनी तेरी भी है, ऐसे वास्ते नबी पाक फरमाई गुस्सा हराम होंगे, गुस्से जेड़ा फैसला करिए हराम है, मैं पछताया बहुत ज़्यादा, मैं मार के गया तेन तो मैं दिने परेशान रहा, चलो आई दे बाद ऐसा नहीं होएगा, मैं माफ़ी मंगना गलती हो गई, अदे गल सुनती रही है, जल मैं चल मैं माफ़ी मंगना खलो गई, अदी इंज ना आखो तुम अल्लाह वाले बैठ दे बाद मेरे बारे से गलतियाँ हो जाए ने बंद को अद्या रोन लग पी तो रोंदी उठ के मेरे पैर च आके बह गए अद मौली जी उदा जुमला मैंने खा गया मेरे पैर च बह के अदी कोई गल नहीं है अगू कट्ठे रहना चौखी लंघ गई है थोड़ी रह गई है मैं औरत हाँ मैं इंज जिद नहीं कर ली तुम गुस्सा लगे तुम मार लिया अज मेरे नाल एक वादा करो मैं राजी हूँ मैं क्या आके आखना ही है अद मैं समझ आके कि ना मारी अज दे रोंदी गल कपड़ा पा के आदि जिस नबी का कलमा पढ़ना ही उससे दा वास्ते आज दे बाद मार नहीं मैंने वखरिया लै गई धीयां दे सामने ना मार थोड़िया बंदियां हाय की आदि तू मार के टुर गए मैं चुप कर गई आइए पियां रोंदियां नहीं और दूजे कमरे च बह के आइए पियां रोंदियां नहीं सानू क्यों मारिया ने साडी अम्मा नू जा लिया कुरान मेरे सर ते रख लै मैं सैयदा बदमाश जहरा नू मार दे रहे ने ज़ैनब वेदी रही रो रो के आदि ना मारो मेरी अम्मा दे छुड़ाण आला ना मारो मेरा भाई कोई नहीं ना मारो मेरा मामा कोई नहीं कौन आन जी न मारे है चेहरा जख्मी आई मुस्तफा दी बेटी दा ऐसिया रवायत ने
ਉਹ ਸਾਰਾ ਬੀਬੀ ਪਾਕ ਦਾ ਜ਼ਖਮੀ ਆ। ਇਹਨਾਂ ਬਿਰਖਾਦਲ ਇਹਨਾਂ ਲਿਖਿਆ ਇਤਨਾ ਮਾਰਿਆ ਵਾਲੀ ਲੱਭਦੀ ਨਹੀਂ ਹੈ, ਕੌਣ ਨਹੀਂ ਸੋ ਲੱਭੀ। ਅਸੀਂ ਕਸਰਾਂ ਲੈ ਲਈਆਂ ਨੇ, ਉਹ ਤੇ ਬਦਰ ਦੇ ਬਦਲੇ ਅਸੀਂ ਲੈ ਲਏ, ਉਹ ਸਾਡੇ ਮਰਦ ਮਾਰੇ ਹਨ, ਅਸੀਂ ਉਹਦੀ ਔਰਤ ਨੂੰ ਮਾਰ ਲਏ। ਮੈਂ ਗਲਤ ਪੜ੍ਹ ਰਿਹਾ, ਮੈਂ ਆਪਣੇ ਬਾਦਸ਼ਾਹ ਦਾ ਮੁਜਰਮ ਬਣ ਰਿਹਾ। ਮੇਰਾ ਮਾਲਕ ਮੇਰੇ ਹੱਥੀ ਜ਼ਿੰਦਗੀ ਮੁਕਾ ਲੈ। ਚੋਰੀ ਦਾ ਇਲਜ਼ਾਮ ਹੈ ਬੰਦੇ ਤੇ, ਨਿਆਂ ਮੱਲਿਆ ਮਸੀਤ ਵੜਿਆ ਤੇ ਬੰਦੇ ਆਖਿਆ ਤੇਰਾ ਹੋ ਗਿਆ ਵਾਪਸ ਆ ਜਾ। ਵਜ਼ੂ ਕੀਤੇ ਯਾਰ ਲੈ ਲਓ ਨਿਆਂ ਮੇਰੇ ਕੋਲੋਂ, ਉਹਨਾਂ ਆਖਿਆ ਨਹੀਂ ਅੱਜ ਦੇ ਬਾਅਦ ਅਸੀਂ ਆਪਣਾ ਤਲਾਸ਼ ਕਰਾਂਗੇ, ਤਸੱਲੀ ਹੋ ਗਈ। ਜਿਹੜਾ ਵੜ ਗਿਆ ਮਸੀਤ ਨਿਆਂ ਹੋ ਗਿਆ, ਚੋਰ ਦਾ ਨਿਆਂ ਮੰਨ ਲੈਂਦਾ ਮੈਂ ਤੇ ਸਈਦ ਹਾਂ। ਮੈਂ ਨਾ ਜ਼ਾਕਿਰ ਸਮਝੀ ਜਾਂਦਾ, ਕਲਮਾ ਰਸੂਲ ਦਾ ਪੜ੍ਹੀ ਮੈਨੂੰ ਦੀ ਨਸਲ ਸਮਝ ਲੈ। ਮੈਂ ਝੂਠ ਬੋਲਾਂਗਾ, ਮੈਂ ਗਲਤ ਨਿਆਂ ਦਿਆਂਗਾ, ਮੈਂ ਆਪਣੀ ਕਬਰ ਤੇ ਬਾਹਰ ਬਣਾ ਦਿਆ। ਲਾ ਇਲਾਹ ਇਲੱਲਾ ਮੁਹੰਮਦ ਰਸੂਲੁੱਲਾ ਅਲੀਯੁਨ ਵਲੀਯੁੱਲਾ। ਇਸ ਇਲਾਕੇ ਵਾਲਿਆ ਮੈਂ ਕਸਮ ਚਾ ਕੇ ਆਖ ਰਿਹਾ, ਮੋਈ ਨਹੀਂ ਨਬੀ ਦੀ ਧੀ ਮਾਰੀ ਗਈ। ਉਹ ਮੈਂ ਸਦਕੇ ਆਵਾਂ ਜਿਹਨਾਂ ਦੀ ਹਾਏ ਨਿਕਲੀ ਹੈ, ਆਪਣੀ ਆਈ ਨਾਲ ਨਹੀਂ ਗਈ, ਮਾਰਿਆ ਨੇ ਨਬੀ ਦੀ ਬੇਟੀ ਨੂੰ ਮਾਰਿਆ। ਮੌਤ ਮੰਗਦੀ ਆਈ, ਮੇਰਾ ਅੱਲਾ ਮੈਨੂੰ ਮੌਤ ਦੇ ਦੇ। ਇੱਕ ਮਿਹਨ ਕਰਾਂ, ਮੈਂ ਪੜ੍ਹ ਲਿਆ, ਡਿਊਟੀ ਹੋ ਗਈ, ਆਪਣੇ ਆਸੋ ਮੇਰੇ ਆ ਗਏ, ਅਲਹਮਦੁਲਿਲਾ ਮਜਲਸ ਹੋ ਚੁੱਕੀ ਮੇਰੀ। ਇਹ ਤੇਰੀ ਹਾਏ, ਇਹ ਤੇਰੇ ਆਸੂ ਸੈਯਦਾ ਦੇ ਮੁਕਦਮੇ 'ਚ ਐਜ਼ ਏ ਗਵਾਹ ਤੈਰੀ ਰਹਿੰਦੇ। ਕਿਰਾਮਨ ਕਾਤਿਬੈਨ ਤੇਰੀ ਇੱਕ ਇੱਕ ਹਰਕਤ ਨੋਟ ਕਰ ਰਹੇ ਨੇ। ਯਾ ਰਸੂਲਾ ਸੁਣ ਕੇ ਪਛਤਾਉਂਦਾ ਹੀ, ਜ਼ੇਨ ਚਾਹਦਾ ਹੀ ਮੇਰੇ ਨਬੀ ਦੀ ਧੀ ਸੱਚੀ ਹੈ। ਇਹ ਤੇਰੇ ਇਰਾਦੇ ਵੀ ਤੇਰੀ ਗਵਾਹੀ ਬਣਨਗੇ ਕੱਲ੍ਹ, ਇਹ ਮੈਦਾਨ ਮਾਸ਼ਰ ਤੇਰੀ ਬਾਇਸ ਸ਼ਿਫਾਤ ਬਣਨਗੇ। ਇਹ ਆਸੂ ਏ ਹਾਏ ਤੇਰੇ ਮਜ਼ਹਬ ਵਿੱਚ ਮਾਤਮ ਮਨ ਨਾ ਕਰ, ਆਪਣੇ ਨਬੀ ਦੀ ਬੇਟੀ ਦੀ ਮਜ਼ਲੂਮੀਅਤ ਤੇ ਹਾਏ ਜ਼ਰੂਰ ਕਰੀ। ਪੁੱਤਰਾਂ ਨੂੰ ਪਈਆ ਦੀ ਜਾਓ ਨਾਨੇ ਦੀ ਕਬਰ ਤੇ ਮੇਰੇ ਵਾਸਤੇ ਦੁਆ ਮੰਗੋ, ਸ਼ਾਲਾ ਛੋਟੇ ਬੱਚਿਆਂ ਦੀ ਮਾਂ ਨਾ ਮਰ ਜਾਏ। ਭਾਈ ਤੂੰ 7 ਸਾਲ ਉਮਰਾਂ ਨੇ ਨਾਨੇ ਦੀ ਕਬਰ 'ਤੇ ਆਏ ਨੇ, ਫਿਜ਼ਾ ਵਾਪਸ ਆਉਣਾ ਨੇ, ਮੈਂ ਦੁਨੀਆਂ 'ਤੇ ਨਹੀਂ ਆਉਣਾ। ਆਉਂਦਿਆਂ ਨੂੰ ਨਾ ਦੱਸੀ ਮਾਂ ਮਰ ਗਈ ਜੇ, ਖਾਣਾ ਛਾਣਾ ਖਵਾਈ ਬਾਅਦ ਹੀ ਦੱਸੀ ਯਤੀਮ। ਕੋਸ਼ਿਸ਼ ਕਰੀ ਹੁਸੈਨ ਮੇਰੀ ਜ਼ਖਮੀ ਮਈਅਤ 'ਤੇ ਨਾ ਆਵੇ। ਫਿਜ਼ਾ ਦੀ ਮੈਂ ਹੁਜਰੇ ਦਾ ਬੂਹਾ ਬੰਦ ਕੀਤਾ, ਨਬੀ ਦੀਦੀ ਦਾ ਰੂਪ ਪ੍ਰਵਾਟ ਕੀਤਾ। ਅਦੀ ਮੈਂ ਇੰਤਜ਼ਾਰ ਹੀ ਚੰਦ ਸ਼ਹਿਜ਼ਾਦੇ ਵਾਪਸ ਆ ਗਏ। ਅਦੀ ਜਿਸ ਬਾਤ ਮੈਨੂੰ ਬਹੁਤ ਰਵਾਇਆ, ਪਹਿਲੀ ਵਾਰੀ ਮੈਂ ਹਾਲਤ ਵੇਖੀ ਸਈਦਾਂ ਦੀ, ਮੈਂ ਵਸਦੇ ਵੇਖੇ ਆਣ, ਅੱਜ ਪਹਿਲੀ ਵਾਰੀ ਵੇਖਿਆ ਸਿਰਾਂ 'ਤੇ ਪੱਗਾਂ ਕੋਈ ਨਹੀਂ, ਪੈਰਾਂ 'ਚ ਨਾ ਲੈ ਨਹੀਂ ਕੋਈ, ਚੋਟੀਆਂ ਹਵਾਈ ਪਈ ਉੱਡਦੀਆਂ ਨੇ, ਅੱਖਾਂ ਪਈਆਂ ਵਸਦੀਆਂ, ਬਗੈਰ ਨਾ ਲੈਣ ਦੇ ਜੰਨਤ ਦੇ ਬਾਦਸ਼ਾਹ ਭੱਜਦੇ ਪਿਆ ਮੈਂ। ਅਤੇ ਮੈਂ ਕਿਹਾ ਉਹ ਖਾਣਾ ਖਾ ਲਓ। ਹਸਨ ਇਮਾਮ ਗੱਲ ਕੀਤੀ, ਫਿਜ਼ਾ ਦੀ ਮੇਰੀ ਵੀ ਡਾਹ ਨਿਕਲ ਗਈ ਹੈ, ਵੇਖ ਕੇ ਦਿਨ ਹੈ ਫਿਜ਼ਾ ਤੂੰ ਪਿਆ ਨਹੀਂ ਖਾਣੇ ਖਾ ਲਓ, ਜਿਹਨਾਂ ਦੀਆਂ ਮਾਵਾਂ ਮਰ ਜਾਣ ਉਹ ਖਾਂਦੇ ਨੇ, ਤੁਰ ਗਈ ਹੈ ਖਾਣੇ ਖਵਾਉਣ ਵਾਲੀ। ਆਦੀ ਫਿਰ ਮੇਰੀ ਵੀ ਡਾਹ ਨਿਕਲ ਗਈ, ਮੈਂ ਕਿਹਾ ਜੇ ਨਾਨੇ ਦੱਸਿਆ ਜੇ ਤਾਂ ਵਾਕਈ ਮਾਂ ਮਰ ਗਈ। ਤੁਰਨ ਲੱਗੇ ਨੇ ਮਾਂ ਦੇ ਕਮਰੇ ਵੱਲ, ਆਦੀ ਮੈਂ ਕਿਹਾ ਉਹ ਮਨਾ ਕਰ ਗਈ। ਹਸਨ ਚੁੱਪ ਕੀਤੇ ਅਤੇ ਹੁਸੈਨ ਆਦਾ ਮੈਨੂੰ ਹੀ ਕੀ ਸਾਰਿਆਂ ਨੂੰ, ਫਿਰ ਮੈਂ ਜੇ ਸੁਣ ਲਈ ਤਾਂ ਹੁਸੈਨ ਨਾ ਸਿਰਫ ਤੁਹਾਡਾ ਲੈਣਾ, ਉੱਥੇ ਸਿਰ 'ਤੇ ਵਾਹੀ ਰੱਖ ਕੇ ਮਿੱਟੀਆਂ 'ਤੇ ਬੈਠੇ ਆਸਮਾਨ ਨਾਲ ਮੂੰਹ ਕਰਕੇ ਆਦਾ, ਵਾਹ ਬੇਨਿਆਜ਼ਾ ਬਣਾਇਆ ਜੋ ਗਰੀਬ ਆਈ। ਮੈਂ ਸਦਕੇ ਹਾਂ, ਅਮੀਰਾਂ ਨੂੰ ਤਾਂ ਕਿਸੇ ਮਨਾ ਨਹੀਂ ਕੀਤਾ, ਹੁਣ ਬੈਠੇ ਉੱਠੇ ਹੈ ਅਤੇ ਉਹ ਇੱਕ ਵੈਣ ਕਰਨਾ। ਰੋ ਲਿਆ ਜੇ ਸੋਹਣਾ, ਰੋ ਲਿਆ ਜੇ, ਅਗਰ ਰੋਣ ਆਵੇ ਤਾਂ ਫਿਰ ਕੋਸ਼ਿਸ਼ ਇੰਨੀ ਕਰਨੀ ਹੈ ਜਿਵੇਂ ਆਪਣੇ ਵਿਹੜੇ 'ਚੋਂ ਜਨਾਜ਼ਾ ਪਿਆ ਉੱਠਦਾ। ਮੈਂ ਵੇਖ ਰਿਹਾ ਹਰ ਅੱਖੇ 'ਚ ਆਂਸੂ ਨੇ, ਆਂਸੂ ਨਾ ਰੋਵੋ, ਜ਼ਾਕਰ ਦੀ ਜ਼ਾਕਰੀ ਵਾਸਤੇ ਨਹੀਂ, ਨਬੀ ਦੀ ਧੀ ਦੀ ਮਜ਼ਲੂਮੀਅਤ ਵਾਸਤੇ। ਉਹ ਮੈਂ ਸਦਕੇ ਉਹ ਬਹਾਂ, ਹੌਸਲ ਹੋ ਚੁੱਕਾ ਹੈ, ਕਫਨ ਹੋ ਚੁੱਕਾ ਹੈ। ਅਲੀ ਰਾਤ ਅੱਧ ਧੁੱਪੇ ਢਲਦੀ ਹੈ ਅਤੇ ਸੈਯਦਾ ਦਾ ਜਨਾਜ਼ਾ ਤਿਆਰ ਕਰਕੇ ਆਖਰੀ ਵਿਦਾ ਵਾਸਤੇ ਹੁਜਰੇ 'ਚ ਰੱਖਿਆ ਅਤੇ ਪਿਆ ਦੇ ਨੇ ਆਓ ਮਾਂ ਨਾਲ ਵਿਦਾ ਕਰੋ। ਸਾਰੇ ਆਏ ਨੇ, ਹੁਸੈਨ ਨਹੀਂ ਆਇਆ। ਅਲੀ ਆ ਦਿਨ ਮੈਂ ਵੇਖਾਂ ਹੁਸੈਨ ਕਿੱਥੇ, ਕਮਰੇ ਵਿੱਚ ਕੋਈ ਨਹੀਂ, ਰਾਤ ਹੀ ਅੰਧੇਰਾ ਹੈ। ਆ ਦਿਨ ਮੈਂ ਵਿਹੜੇ ਨਿਕਲਿਆ ਅਤੇ ਵਿਹੜੇ 'ਚ ਬੈਠਾ, ਛਮ ਛਮ ਰੋਂਦਾ, ਪਰ ਮੈਨੂੰ ਉੱਠਣਾ, ਮਾਂ ਟੁਰ ਚੱਲੀ ਆ, ਲੈ ਜੋ ਮਾਂ ਦਾ ਜਨਾਜ਼ਾ, ਮੈਂ ਨਹੀਂ ਮਿਲਣਾ, ਮੈਂ ਨਾ ਮਨਾ ਕਰ ਗਈ। ਅਲੀ ਆ ਦਿਨ ਪਿਆਰ ਤੂੰ ਰੋਕਿਆ ਸੀ ਨਾ, ਤੇਰੇ ਨਾਲ ਪਿਆਰ ਕਰਦੀ ਆਈ, ਵੱਖਰਾ ਪਿਆਰ ਹੁੰਦਾ ਛੋਟਿਆਂ ਨਾਲ, ਉੱਠ ਬੇਟਾ ਮਿਲ ਮਾਂ ਨੂੰ। ਆਦੇ ਬਾਬਾ ਜੇ ਪਿਆਰ ਕਰਦੀ ਤਾਂ ਮੈਂ ਤਾਂ ਮਿਲਣਾ ਜੇ ਮੈਨੂੰ ਬੁਲਾਵੇ, ਕਿਵੇਂ ਜਿਵੇਂ ਮਰੀਅਮ ਕਫਨ ਚੂਈ ਸਾਨੂੰ ਬੁਲਾਇਆ ਏ।
بلا سکتی ہے, بطول بلا سکتی ہے. بابا جاؤ اما نو آخو مین بلائے. شیاں سنیا ادرا دویلا مدینے دا شہر ترے جمادی اسانی رات اد تو پہ ڈل دیے حسین ویڑے چ کھلوتا علی ٹر دے اوتھے آئیں جتھے نبی دی دی کفن پائی بیٹھی. فضا روایت کر دیے پہلی واری علی سیدہ دی سران دی کھلو کے انج رنے جیوے بچے سسکیاں لے کے رون دے نا دین زہرا میں نہیں پیادا ویڑے چ بادشاہ پیادا او تیرا شہنشاہ تے پیارا پتر پیا دے ایک واری اونج بلا جویں مریم بلایا ای. فضا دی اے گل مکیے میں ویکھے جڑا ہاتھ 95 دن چوں پاسے تنائی چیندی آ اج پہلی واری حسین دا سنیا سن کے فضا دی میں ڈٹھے بطول دے کفن کھلن لگ پینا بند کھلے نے دوویں ہاتھ بہر کڈ کے آ دی اے آو میرا بھج دے گھوڑے تلاڑا. مرحبا مرحبا بھائی آؤ میرا مسافر تے پردیسی بچڑا آؤ میرا چوکھا پیارا بچڑا. ادے اما اما کر کے حسین بھجیا کہ ماں دے گل لگے بطول دیاں دوویں بھائی پتر دے گل وچ ایڈے درداں دے نال ملے نے سیدہ. کفن چٹ کے حسین دا کدی سجیوں گل چمدی ہے کدی کھبیوں چمدی ہے رو رو کے پیا دی ماں صدقے جے بلائے تے میرے حصے دے بوسے اج لے لے. دا محرم میں کوئی نہیں ہونا جدن بہناں دے سامنے اوکھے سجدے کرنے نہیں دھی 70 قدم تے ہون. اے گلا پہ کر دے آن تاج ملکوتی جبریل للتھا اے کفوری پر سارچ مار کے پیادا یا علی اللہ پیادا کوئی واسلہ حسین نو ماں دے جنازے تو ہٹا. اللہ پیادا جدن دے ماں پتر گل لگے نے جنتی زلزلہ آگے میرا ارج حلاوے پہ اکھان دے ہوراں دے وال کھل گئے نے انجے حال رہے میرا ارج زمین تے ڈھے پوسیا کوئی واسلہ نہیں تلا یا علی قیامت آمین علی حسین نو ماں دے جنازے تو ہٹا لے. علی بھج پین پتر نوں دلاسے پہ دین دینے او مائے اے پترے ہٹانا تے دلاسیاں تے پیار نال آئی علی دن بس کر کے آمت آمین علی تو صابران دا سلطان حوصلہ کر تو شفیع روز جزائیں تو وارس انبیائیں. علی دلاسے دین دینے حسین ماں دے گل چھبائی نہیں کٹ دے پتہ نہیں علی نو کے خیال آیا اکو گل کیتی ہے شبیر دیاں بائی چھٹ گئی ہیں حسین دے کن نال مولا کیا دل ایک واری بے میری زینب دیوال کھل گئے نیا او ویکھ میریاں نیاں دیاں چادراں لہ گئی. مرحبا مرحبا دھیاں دے وال کھلے سن کے بابا بابا کر کے پیو دے گل لگے. علی دن میں 5ویں قدم تے پتر نو ہٹایا ہولے ہولے پیا دیا یا علی میرے حسین نو آکھے اے ماں دا ادھار زندگی بھر میں حسین حسین کر کے بلایا او میرا پیارا جڑا اج بلایا اے میرا ادھار اے میں ادھار واپس لینا ہے. اما جتھے دل آوی بلاویں میں تیرا ادھار لے سا ادھار ادن لتھا جدن 11 محرم کربلا دا جنگلا درا دا ویلا جمال بے غیرت حسین ادا لٹن آئے جدن شبیر دے چھڑاوے نالا کوئی نہ بے غیرت آو کے کمر بند ہاتھ پائے نہیں کھلیا میرے امام دا سجا ہاتھ اٹھے کمر بند تے رکھے کتے دے بچے نو کمر بند اسلے بھولے جدن شبیر دے ہاتھ مندری نظر آئیے ان پاک ہی میرا چھڑاوے نالا کوئی نہیں روکا نالا کوئی نہیں لہندارے زخمی منگلائی مندری نہیں لتھی جے برداشت کرو پتھر دی پڑی تھلے رکھی ہے. او ماتمیاں جتنے زنجیر مارو تھوڑے نے زینب دے پھرا دا زخمی ہاتھ پتھر تے رکھیا ہے او تو ضربا مارنی شروع کیتیاں نے تیسری ضرب تے انگل کٹی گئی ہے اللہ دا عرج حل لگ پیا نور دیاں اماریاں لتھیاں محمد مصطفیٰ علی مرتضیٰ حسن مجتبیٰ نانا بابا بھائی سارے آئے میری اما کیوں نہیں آئی. علی آدھے جنت چو ساڑے نال آئیے او ٹبے تے کھلو کے پیا دی ٹر جاؤ میں بلایا ہوئے آج میں بلاوے میں تا مل اس علاقے آلے آمین ممبر دی قسمیں پتہ لگائے ماں ادھار منگن آ گئی ہے زینب دے بھرا دی لاش کروٹاں بدلیاں نے پاسے پرت کے ٹرنا شروع کیتے جتھے ماں کھلوتی آئی 5ویں قدم تے لاش گئی ہے علی دی چیخ نکل گئی ہے بہادران دا سلطان پیادہ حسین بس کر قیامت آوے سی
یا میں تیری اماں بلاواں، رو کے آواز آئیے بابا نہ بلاؤ، ماوا آون پتراں دا حق بندا اے، تے ٹبے تے کھلوتی اے اج مدینیوں بلاندی میں مدینے ویندا، ماں دے قدماں تے ہاتھ رکھ کے رو رو کے پیا دے نے تائے کفن وچوں میں کو سدیا میں سد کے آوا میری سین ویکھے پتر دی حالت نو ٹکڑے تلیاں مل کے دی، ہائے میرا اللہ میں اوکھا پا لیا، میں انہاں دے تیراں تے پتھراں واسطے تنائی پا لیا، حسین مینوں دکھ سنا رو کیا دے اما دکھ ڈھیر نے جے پوچھ لیے تے ہکا دکھ نہیں پیا بھلدا، توں مالک کل دریاں وادی میں پانی منگدا گیا، ہائے او مشک بھرے دا لعنت اللہ